यूट्यूब की सारी फैमिली नू ते मेरे सारे ऑफलाइन स्टूडेंट्स नू अज बड़ी एनर्जी दे विच वीडियो शूट कर भी रहे हाँ, पढ़ा भी रहे हाँ। तो सब तो वड्डी गल इह आ कि बहुत सारे बच्चों के दिमाग च ना एक गल हुंदी आ वी सर तुहाडे कोल ना इन्नी स्ट्रेंथ हुंदी आ, जे साडे डाउट रह गए बड़े एक ना बच्चे दे स्टूडेंट दे दिमाग च एक गल हमेशा फिट है, डाउट रह गया फिर मैं की करूँगा। मैं क्या जे मेरी क्लास से डाउट रह गया फिर मेरे पढ़ाउण दे लख लानत है। मैं हमेशा हरेक बच्चे नू इह गल कहना, अज ना मैनू एक कॉमेंट आया होया सोनी ने मैनू भेजिया कि किसी ने लिख रहा भी सर जी तुसीं तां कल्ले अप कि लिख रहे अपने हाँ तुसीं कल्ले अपने मतलब पंजाब दी ऑडियंस नू कवर करदे हो, फिर तां असीं अनसबसक्राइब कर देने तुहाडा चैनल भी जो तुसीं साडे लई नहीं सोचते। मैं बिल्कुल हिंदी च पढ़ा सकदा, नो डाउट है, मेरा कोई सीन नहीं हैगा मैनूं नहीं पढ़ाउणा आउंदा, जां मैं कोई टारगेट लैके चलदा भी मैं नहीं पढ़ाउणा। पर सब तो वड्डी गल इह आ कि तुहाडी ना जिहड़ी मदर टंग हुंदी आ तुसीं उह च बड़ा खुल्ल के पढ़ाउंदे हो। मतलब जदों मेरा पढ़ाउण दा मतलब हुंदा मेरे लई तां एक टीचर दे लई मेरे लिए बाउंडेशन नहीं हैगियां, मेरे लिए ये नहीं हैगा ना मैं कल्ले ये बच्चे नूं पढ़ाऊंगा, मेरे को जिथों मर्जी का बच्चा पढ़े। मेरा मेन टारगेट हुंदा कि तुहानूं बड़ा लॉजिकली सिखाउणा। अज जिवें मैं तुहानूं पढ़ाऊंगा ना तां तुहाडे चों किसे बच्चे ने सोचा भी नहीं होगा वी यार पेपर दे विच एवें भी हुंदा। गल सुनो, सारियां नूं पता रीडिंग दे विच कन्फ्यूजन हुंदी आ, मैं अग्री करदा, सारियां नूं इह क्लीयर भी आ कि जदों रीडिंग करदे आ बड़ियां उबासियां नींद आउणी इह सुभाविक है। मैं तां इह वी प्लैन करदा जिहड़े खेतां च स्प्रे नहीं छिड़कदे हुंदे, मैं पिछे ढोली टंग के अगे पैप लै के 10 मिनट बाद क्लास च फेरा मार दे कहना भी अगले दिन जिहड़े जां जिहड़े ओह हेयर ड्रैसर कोले ओह फुहारा जिहा हुंदा है क्योंकि है ना ठंडक जी रहेगी थोड़ा जिहा मन अच्छा रहेगा सुकून रहेगा। एक गल सुना के फिर क्लास से रीडिंग पढ़ाउणी शुरू करदा। उन्हां टाइमां दी गल है जदों महिंद्रा कॉलेज च पढ़दा सी, गर्मियां दा दिन सी, दैट वॉज वेरी हॉट डे। मैं बस च बैठिया के गर्मी सी, पानी दी बोतल भी नहीं सी, ते रब अगे दुआ करी मैं कहा हे सच्चे पातशाह परमात्मा यार कुछ तां कर, ठंडी हवा चला दे, मज़ा आ जाए, जिंदगी सौखी हो जाए। यकीन करो पता नहीं बाबा इन्नी नेड़े हो के सुन रहे मेरे ना फेस ते पानी दी फुहार आई एंड आई वॉज फीलिंग वेरी लकी। मैनू ये हो गया भी मैं अखा खोल के देख ला, पर मैनू फिर ये होया मैं कह रब कहूगा भी शक कर दें है ना। फिर बस थोड़ी थोड़ी तुर पे, विंडो सीट सी, ठंडी ठंडी हवा आ रही, मेरे हैडफोन लगे हुए, गर्मी का फिर एहसास हो गया, पानी सुक गया। मैं क्या भी चल वंस मोर जिवें वो कहने से तो एक बारी होर है ना, मैं क्या हे मालिक कुछ तो कर, पता नहीं क्यों नेड़े हो जमी नाल वाली सीट पर बैठा सी, कहना चक वही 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 बड़े स्वाद आ गए। पर इस बार मैंने आपकी किस्मत पर भी यकीन से कि रब से थोड़ा शक भी हो गया, मैं क्या अखा खोलना नहीं कोई गल नहीं, पर मैं क्या चले रे इस बार कला टपाने नैक्सट टाइम जो हो गया तो पक्का खोलेंगे। पानी समाने तक आने फेस तो फिर सुक गया, अगेन आई आस्क हे गॉड हे लॉर्ड प्लीज़ कुछ कर, पर मैं इतनी ना अखा खोलियाँ, मैं क्या देखा ना सी कितों कर रहे हैं, मेरे तो 3 सीटा अगे एक बड़ी न उल्टियाँ लग रही सी बाय गॉड वो पता नहीं उस लिक्विड सीधे ही डेग रही सी वो हवा नाल ना चलो आ जाओ हुण फ्रैश है पढ़ांगे, आ जाओ ओए मुड़ियो काके मुड़ियो मुड़ियो। बस सारे भैण भरावां नूं जी आयां नूं क्लास शुरू करदे आ, इंट्रस्ट देखियो ते एक गल सुन लो, बस डार्लिंग बस हुण एक गल सुन लियो भ्रो ब्रो 14 प्रो गल सुन लो, हुण जिवें पढ़ाऊंगा ना एक बार टिक के बह जाओ आपदियां उबासियां ते कर लो कंट्रोल क्योंकि जहाज हुण चढ़न वाला हैगा। ठीक है, अज का जिहड़ा टॉपिक है दैट वुड बी वेरी वेरी इंट्रस्टिंग फॉर एवरी वन। सब तो पहले नंबर पर मैं तुहानूं एक टॉपिक शो करदा, द नेम इज़ दैट इज़ कॉल्ड अ कैलिस्थेनिक्स। तो यकीन करो मैं ऑडियंस च बैठे नूं गरंटी देना, डोंट टॉक, बस एनजॉय करो क्लास नूं, गल्लां नूं एनजॉय करो, पढ़ाउण नूं एनजॉय करो। अति तो बाद ऑडियंस को नहीं पता कि वट इज़ द मीनिंग ऑफ कैलिस्थेनिक, बड़ी साफ जी गल है। तो मैं ये तो मैं वो नहीं कर, मुझे पता है नहीं, मैंने नहीं लेना, तैनू पता है तैनू नहीं पता। सब तो इंपॉर्टेंटली मैं तैनू एक गल समझानी चाहना, जे तो तैनू टॉपिक पेपर च पता है फिर तो कोई भी बच्चा तुक्का सुक्का जो मर्जी करके कर दे। आपां नूं सारे नूं पता है रीडिंग दे विच 3 पैसेज होणगे, पैसेज 1 पैसेज 2 पैसेज 3, भावें कैनेडा बैठा कोई, भावें इंडिया, भावें कितें बैठा, एक गल दिमाग च रख लियो, एकेडेमिक होवे भावें जर्नल होवे, तुहानू टेक्नीक जदों समझ आ गई ना तुसीं हिला दोगे पेपर नूं, मैं गारंटी देना।
सब तो मोर इंपॉर्टेंटली की है, तुहानू चाहे टॉपिक का मतलब नहीं पता, अपने आप नू किसे तो घट ना समझो। बहुत सारे बच्चों नू आस हुंदी है किसे होर ते, बहुत सारे बच्चों नू लगता है कि यार नाल वाले तो देख लांगे, एक वर्ड तो हैगा। सब तो पहला अज मैं जिवें तुहानू पढ़ाऊंगा मेरे लैवल ते आके पढ़ के देख लियो, तुहानू डाउट नाम की चीज़ छड़दा नहीं हैगा। तुसीं लोकां नू बाजार च रोक रोक के कहा करोगे वी रमन कोले लग जा। सब तो इंपॉर्टेंट की सिस्टम है कैलिस्थेनिक, दैट्स ओके। क्वेश्चन काइंड 36 to 40, एक दिन मैंने एक क्लास में बच्चे ने गल कही सी कि सर शुरू के क्वेश्चन सौखे होंगे, पिछले क्वेश्चन औखे होंगे। मैं कहना यार मैं खड़ा, तुसी एक तो लेके 40 40 का मतलब 40 क्लीयर करवाऊंगा, तो यह मेरा प्रोमिस हैगा। सब तो चंगी गल की है, आपको पता है कि कंप्लीट द समरी बिलो, आपने समरी है, समरी मतलब कि अपने को क्वेश्चन ने लाइक नो मोर देन टू वर्ड्स। सब तो पहली गरंटी यह है कि एंसर दे विच कोई नंबर नहीं आ सकता, 1 2 3 4 5 6 कोई परसेंटेज नहीं आ सकता। जे आन की इच्छा होवे किसी क्वेश्चन च, उरे स्लैश पा के और नंबर दिता होंगे। जे किसी रीडिंग दे विच दिता होया ना नो मोर देन टू वर्ड्स और नंबर, मैं गारंटी दूंगा किसी क्वेश्चन च नंबर आएगा ही आएगा। जे नंबर नहीं दिता, किसी क्वेश्चन च नंबर नहीं आएगा, कले वर्ड्स आणगे। हुण जे क्वेश्चन आंसर की गल करदा रमन किवें दे क्वेश्चन ने, लाइक आ कुछ मेरे अगे खुल गया 36 37 38 39 40, आई हैव 5 क्वेश्चंस। एवरीवन नोज दैट के तुक्का नहीं बच सकता, हरेक नू पता है कि जे रमन सर पढ़न दा तरीका ना पता लगे, टेक्निक पता ना लगी, एक भी क्वेश्चन सही नहीं जा सकता। MCQ च ABCD चो जय माता दी करके ला सकते हैं, ट्रू फॉल्स से ला सकते हैं, फिल इन द ब्लैंक्स तो नहीं ला सकते। ताडे लई मेरे कोले सब तो बेस्ट टेक्निक है। सब तो पहली गल ये है ना कि पक्या पकाया नहीं देंगे, ये तो है नहीं ना शरेआम तुहानू आंसर उपरे पे नहीं, फिर जे एवं होगा तो फिर टेस्ट का नाम इंटरनेशनल है डार्लिंग, आई लगी हुई है, फिर लैवल तो फिर उच्चा ही होगा। हुण मैं तुहानू कले कले क्वेश्चन तुहाडे लैवल ते जाके जिहड़े तरीके नाल पढ़ाऊंगा, तुसीं ये समझ लियो कि यार पेपर साडा आ जिंदगी बना के तोड़ दूगा रमन, ये तो बाद कुछ नहीं हैगा। शुरू करदा ते उस तो बाद जदों 5 दे 5 क्वेश्चन पढ़ाते तुहाडे तो रिव्यूज़ जरूर लूँगा कि वट यू थिंक अबाउट टूडेज क्लास, रिव्यूज दोगे? हाँ, तो सब तो बड़ी गल है कि जे माड़ा होया ना माड़े रिव्यू दियो। मैं ये प्रोमिस करता कि लाइव चल रहेगा, ये चलता रहूगा, आपां किसी नूं फेकिज़म नहीं पढ़ाउणा हैगा। चलो आपां, मैं तुहाडे लई सब तो वधिया की किया, मैं कल्ले कल्ले क्वेश्चन नूं कट लिया। मैनूं इह सी आ देखो रमन फाइनल विच मैं कल्ला कल्ला क्वेश्चन कट लिया 36 37, क्योंकि मैं लोकेशन ते लैके जाऊँगा तुहानूं एवें, जिहदे नाल मैं तुहानूं एक एक वर्ड मैच करवाऊँगा। मैं ये करवाऊँगा भी देख आंसर एवें निकल देगा, तो तुसीं ये गल कहोगे भी यार स्वाद आ गया रमन। चलो आपां शोर करते हैं, तो क्लास में थोड़ा होर इंट्रस्टिंग बनाऊँगा, चिंता ना करो। हाँ, तो एक काम करांगे, हरेक क्वेश्चन तो बाद आपां डाउट की गल करांगे। किसी नूं भी डाउट होगा तुसीं गल करियो, मैं भरोसा देना तुहानूं उदे ही डाउट क्लीयर करूँ, 5 क्वेश्चन 5 क्लीयर कर दूँ। तो इस तो बाद एक गल दिमाग च रखियो कि अज तो बाद कदें भी फिल इन द ब्लैंक गलत नहीं जानी चाहिए, फिर जे इन्ना क वधिया पढ़ाऊँगा। जिवें कि मेरे को फस्ट क्वेश्चन है, पहला क्वेश्चन है आ रहा, कहिंदा ड्यूरिंग 60s and 70s 60s 60 70s 70, मतलब 60s ते 70s की गल करता है। हे अटेनिंग ह्यूज मसल्स, अटेन प्राप्त करना, गैट करना ह्यूज मसल्स, वड्डे वड्डे डौले, मतलब की है 1960 ते 1970 दे विच वड्डे वड्डे मसल दा होना बिकेम मोर इंपॉर्टेंट। 1960-70 दे विच लोक पाल दे सी वी बॉडी ना वड्डे वड्डे मसल्स होण बंदे दे, दैन डैश और हैविंग एन अट्रैक्टिव लुकिंग बॉडी। बड़े सौखे भाषा दे विच जे गल करदा है इहने, अपनों इन्ना कहा कि 1960
ਤੇ 1970 ਦੇ ਵਿੱਚ ਲੋਕਪਾਲ ਦੇ ਸੀ ਉਹਨਾਂ ਕੋਲੇ ਕੀ ਹੋਣ ਹਿਊਜ ਮਸਲਸ ਹੋਣ ਵੱਡੇ ਵੱਡੇ ਡੋਲੇ ਹੋਣ ਉਹਨਾਂ ਦੇ ਇਹ ਜ਼ਿਆਦਾ ਇੰਪੋਰਟੈਂਟ ਸੀ ਕਿਹੜੀ ਚੀਜ਼ ਨਾਲੋਂ ਇੱਕ ਤਾਂ ਆਹ ਚੀਜ਼ ਨਾਲੋਂ ਤੇ ਇੱਕ ਅਟਰੈਕਟਿਵ ਲੁਕਿੰਗ ਬਾਡੀ ਨਾਲੋਂ ਮਤਲਬ 1960 ਤੇ 70 ਦੇ ਵਿੱਚ ਲੋਕ ਐਵੇਂ ਕਹਿੰਦੇ ਸੀ ਭਾਵੇਂ ਸਾਡੇ ਕੋਲੇ ਅਟਰੈਕਟਿਵ ਲੁਕਿੰਗ ਬਾਡੀ ਹੈਗੀ ਹੈ ਨਹੀਂ ਹੈਗੀ ਕੋਈ ਗੱਲ ਨਹੀਂ ਭਾਵੇਂ ਸਾਡੇ ਕੋਲੇ ਆਹ ਚੀਜ਼ ਹੈਗੀ ਹੈ ਨਹੀਂ ਹੈਗੀ ਹੈ ਕੋਈ ਗੱਲ ਨਹੀਂ ਸਾਡੇ ਕੋਲੇ ਕੀ ਹੋਣਾ ਚਾਹੀਦਾ ਹਿਊਜ ਮਸਲ ਹੋਣੇ ਚਾਹੀਦੇ ਨੇ ਹੁਣ ਆਪਾਂ ਇਹ ਦੇਖਣਾ ਕੁਐਸਚਨ ਦੇ ਵਿੱਚ ਕਿ ਬੰਦਿਆਂ ਨੂੰ ਚਾਹੀਦੇ ਨੇ ਹਿਊਜ ਮਸਲ ਉਹਨਾਂ ਨੂੰ ਇੱਕ ਤਾਂ ਅਟਰੈਕਟਿਵ ਬਾਡੀ ਤੋਂ ਕੋਈ ਮਤਲਬ ਨਹੀਂ ਅਤੇ ਇੱਕ ਹੋਰ ਕਿਹੜੀ ਚੀਜ਼ ਹੈ ਜੀ ਤੋਂ ਮਤਲਬ ਨਹੀਂ ਹੈਗਾ ਬਸ ਐਡਾ ਕੁ ਐਂਸਰ ਹੈਗਾ ਹੁਣ ਐਂਸਰ ਨੂੰ ਲੋਕੇਸ਼ਨ 'ਤੇ ਜਾਣ ਦੇ ਲਈ ਆਈ ਨੀਡ 60s ਔਰ 70s ਲੋਕੇਸ਼ਨ ਨੂੰ ਲੱਭਣ ਦਾ ਸਭ ਤੋਂ ਬੈਸਟ ਤਰੀਕਾ ਮਾਈ ਡੀਅਰ ਫਰੈਂਡਸ ਤੁਸੀਂ ਜਦੋਂ ਤੁਸੀਂ ਪੇਪਰ ਨੂੰ ਸ਼ੁਰੂ ਕਰਨ ਦੀ ਗੱਲ ਕਰੀ ਤੁਹਾਨੂੰ ਕਿਤੇ ਏ ਪੈਰਾਗ੍ਰਾਫ 'ਚ 60s ਦਾ 70 ਦਿਖ ਰਹੇਗਾ ਕਿਵੇਂ ਬੋਲ ਕੇ ਸੁਣਾਓ ਬੀਚ ਦੇਖੀਏ 480 300 120,000 ਨਹੀਂ ਦਿਖ ਰਿਹਾ ਸੀ 'ਚ ਤਾਂ ਹੋਣਾ ਚਾਹੀਦਾ ਹਾਂ ਇੱਕੋ ਹੀ ਨੰਬਰ ਦੀ ਜਮੀ ਨਹੀਂ ਹੈਗਾ ਓਏ ਡਾਰਲਿੰਗ ਇੱਕ ਗੱਲ ਸੁਣੋ ਕੁਐਸਚਨ 36 ਹੈ ਜਿਹੜਾ ਪੈਸੇ 'ਚ 3 ਸ਼ੁਰੂ ਹੁੰਦਾ ਉਹ 28ਵੇਂ ਕੁਐਸਚਨ ਤੋਂ ਹੁੰਦਾ 28ਵਾਂ 29ਵਾਂ 30ਵਾਂ 31ਵਾਂ 32ਵਾਂ 33ਵਾਂ 34ਵਾਂ ਇਹ ਸਾਰੇ ਅੱਗੇ ਆਉਣਗੇ ਤਾਂ ਹੀ ਤਾਂ ਇੰਨੀ ਛੇਤੀ ਅੱਗੇ ਮਿਲਿਆ ਨਹੀਂ ਆਪਾਂ ਨੂੰ ਜੇ 36ਵਾਂ ਕੁਐਸਚਨ ਹੈ ਤਾਂ ਪ੍ਰਧਾਨ ਦੂਜੇ ਪੇਜ 'ਤੇ ਜਦੋਂ ਮੈਂ ਦੇਖਿਆ ਡੀ ਦੇ ਵਿੱਚ 1800 ਨਹੀਂ ਹੈਗਾ ਕਿਤੇ 1950 96 ਮਾਈ ਡੀਅਰ ਫਰੈਂਡਸ ਇੱਕ ਗੱਲ ਇਹ ਤੇ ਹੋਰ ਸਿਖਾ ਦੇਣਾ ਯਾਰ ਰਮਨ 1960 ਦਾ 70 ਮਿਲ ਗਿਆ ਉਹ ਬਾਬੇ ਆ ਵੀ ਪਿਆ ਹੁਣ ਮੈਂ ਜੇ ਪੇਪਰ 'ਚ ਬੈਠਾ ਮੈਨੂੰ ਕਿਵੇਂ ਪਤਾ ਲੱਗੂਗਾ ਵੀ ਮੇਰਾ ਉੱਪਰਲੀ ਲੋਕੇਸ਼ਨ ਹੈ ਜਾਂ ਨੀਚੇ ਵਾਲੀ ਲੋਕੇਸ਼ਨ ਹੈ ਹੁਣ ਬਾਕੀ ਵਰਡਸ ਹਿਊਜ ਮਸਲ ਲੁਕਿੰਗ ਅਟਰੈਕਟਿਵ ਬਾਡੀ ਹੈ ਨਾ ਜ਼ਿਆਦਾ ਇੰਪੋਰਟੈਂਟ ਨੇ ਅਤੇ ਜੇ ਮੈਂ ਇਹਦੇ 'ਚ ਗੱਲ ਕਰਦਾ ਤਾਂ ਬਰੋ ਇਹ 'ਚ ਮੈਨੂੰ ਕਹਿੰਦਾ 1960-70 ਕੋਈ ਮੈਥਡ 100,000 ਚਿਲਡਰਨ ਮੇਲ ਟ੍ਰੈਡੀਸ਼ਨਲ ਕੈਲਿਸਥੈਨਿਕ ਨਾ ਤੁਸੀਂ ਦੇਖੋ ਕਿੰਨੀ ਸ਼ੋਰਿਟੀ ਨਾਲ ਮੈਂ ਕੱਢਤਾ ਵੀ ਆਹ ਲੋਕੇਸ਼ਨ ਨਹੀਂ ਹੈਗੀ ਮਾਈ ਸੈਕਿੰਡ ਲੋਕੇਸ਼ਨ ਹੁਣ ਇਹਦੇ ਲਈ ਮੈਂ ਤੁਹਾਨੂੰ ਟੈਕਨੀਕ ਕੀ ਯੂਜ਼ ਕਰ ਰਿਹਾ ਹੈਗਾ ਲੁੱਕ ਐਟ ਮਾਈ ਟੈਕਨੀਕ ਫੋਰ ਯੂ ਤੁਸੀਂ ਕਹੋਗੇ ਵੀ ਇਹ ਬਾਤ ਹੁਣ ਮੈਨੇ ਕੀ ਕਰਿਆ ਪੈਰਾ ਖੋਲਿਆ ਤੁਹਾਡਾ 36 ਕੁਐਸਚਨ ਨੂੰ ਪਿੱਕ ਕੀਤਾ ਤੁਹਾਨੂੰ ਮੈਂ ਇੱਧਰ ਲਿਆਇਆ ਸਮਝ ਗਿਆ ਮੈਂ ਕੀ ਕਰ ਰਿਹਾ ਹੁਣ ਤੁਹਾਨੂੰ ਇਹਦੇ ਨਾਲ ਫਾਇਦਾ ਪਤਾ ਕੀ ਮਿਲੂਗਾ ਤੁਹਾਨੂੰ ਸਾਹਮਣੇ ਲੋਕੇਸ਼ਨ ਸਾਹਮਣੇ ਕੁਐਸਚਨ ਇਕੱਲੀ ਇਕੱਲੀ ਚੀਜ਼ ਮੈਚ ਕਰਾਊਂਗਾ ਕਿਵੇਂ ਆ ਜਾਓ ਦੇਖ ਲਓ ਐਵੇਂ ਕਰਵਾਊਂਗਾ ਇਹ ਆਲੋ ਜੀ ਇਹ ਤੁਸੀਂ ਕਹੋਗੇ ਵੀ ਯਾਰ ਮਾਸਟਰ ਤਾਂ ਬਹੁਤ ਦੇਖੇ ਜੀ ਮਤਲਬ ਡੀਅਰ ਫਰੈਂਡਸ ਗੱਲ ਸ਼ੋਰ ਹੋਣ ਲੱਗ ਰਹੀ ਹੈ ਮੈਂ ਕੀ ਕਹਿ ਰਿਹਾ ਹੈਗਾ ਮਤਲਬ ਤੁਸੀਂ ਇਹ ਦੇਖੋ ਆਪਣੇ ਕੋਲ ਕੁਐਸਚਨ ਰੈੱਡ 'ਚ ਹੈ ਬਾਕੀ ਆਪਣੇ ਕੋਲ ਜਿਹੜਾ ਐਂਸਰ ਲੱਭਣਾ ਉਹ ਲੋਕੇਸ਼ਨ ਹੈ ਹੁਣ ਮੈਨੇ ਤੁਹਾਡੇ ਲਈ ਕੀ ਕੀਤਾ ਸੁਣੋ ਇਕੱਲੀ ਇਕੱਲੀ ਚੀਜ਼ ਮੈਚ ਕਰਾਊਂਗਾ ਟੈਨਸ਼ਨ ਕਿਉਂ ਲੈਂਦੇ ਹੋ ਹੈਲੋ ਸਭ ਤੋਂ ਪਹਿਲੇ ਨੰਬਰ 'ਤੇ ਮੇਰੇ ਕੋਲ ਕੀ ਸੀਗਾ 60s ਐਂਡ 70s ਲੋਕੇਸ਼ਨ ਦੇ ਵਿੱਚ ਪਿਆ 60s ਐਂਡ 70s ਪਹਿਲੀ ਗੱਲ ਮੈਚ ਕਰ ਗਈ ਹੁਣ ਦੂਜੀ ਗੱਲ ਉਹਨੇ ਕਿਹਾ ਵੀ ਜਿਹੜਾ ਇਹ ਮੋਰ ਜਿਹੜਾ ਇਹਦਾ ਅਟੇਨਿੰਗ ਹਿਊਜ ਮਸਲ ਨੇ ਨਾ ਇਹ ਜ਼ਿਆਦਾ ਇੰਪੋਰਟੈਂਟ ਨੇ ਮਸਲ ਹੋਣੇ ਜ਼ਿਆਦਾ ਇੰਪੋਰਟੈਂਟ ਨੇ ਇੱਕ ਆਹ ਚੀਜ਼ ਦੀ ਵੀ ਕੋਈ ਲੋੜ ਨਹੀਂ ਅਤੇ ਇੱਕ ਅਟਰੈਕਟਿਵ ਲੁਕਿੰਗ ਬਾਡੀ ਦੀ ਵੀ ਕੋਈ ਲੋੜ ਨਹੀਂ ਹੁਣ ਮੈਨੇ ਦੇਖਿਆ ਕਹਿੰਦਾ ਜਿਹੜੇ ਕੈਲਿਸਥੈਨਿਕ ਹੈ ਐਂਡ ਜਿਹੜੀ ਗੋਲ ਕਰ ਰਿਹਾ ਇੱਕ ਤਾਂ ਫੰਕਸ਼ਨਲ ਸਟਰੈਂਥ ਕੰਬਾਈਂਡ ਵਿਦ ਕਿਹਦੇ ਨਾਲ ਫਿਜੀਕਲ ਬਿਊਟੀ ਦੇ ਨਾਲ ਵਾਜ ਰਿਪਲੇਸਡ ਬਾਏ ਆਹ ਦੋ ਚੀਜ਼ਾਂ ਰਿਪਲੇਸ ਕਰਤੀਆਂ ਕਿਹਨੇ ਹਿਊਜ ਮਸਲ ਨੇ ਐਟ ਐਨੀ ਕੋਸਟ ਕਿਸੇ ਵੀ ਕੀਮਤ 'ਤੇ ਹੁਣ ਤੁਸੀਂ ਇੱਕ ਗੱਲ ਨੂੰ ਬੜੇ ਆਰਾਮ ਨਾਲ ਦੇਖੋ ਕਿ ਐਂਸਰ ਕਿਵੇਂ ਲੁਕੋ ਰੱਖੇ ਇਹਨਾਂ ਨੇ ਇਹ ਲੁੱਕ ਆਪਣੇ ਕੋਲ ਦੋ ਚੀਜ਼ਾਂ ਨੇ ਮਾਈ ਡੀਅਰ
ਪਹਿਲੀ ਕਹਿੰਦਾ ਵੀ ਜਿਹੜੇ 1960-70 ਦੇ ਵਿੱਚ ਇੱਕ ਤਾਂ ਜਿਹੜਾ ਗੋਲ ਸੀਗਾ ਫੰਕਸ਼ਨਲ ਸਟਰੈਂਥ ਦਾ, ਇੱਕ ਤਾਂ ਇਹ ਹੋ ਗਿਆ, ਦੂਜਾ ਗੋਲ ਸੀ ਫਿਜੀਕਲ ਬਿਊਟੀ ਦਾ। ਉਹ ਫਿਜੀਕਲ ਬਿਊਟੀ ਦਾ ਮਤਲਬ ਕਿਹਾ ਅਟਰੈਕਟਿਵ ਲੁਕਿੰਗ ਬਾਡੀ, ਫਿਜੀਕਲ ਬਿਊਟੀ ਹੋਈ ਹੋਗੀ ਨਾ, ਅਟਰੈਕਟਿਵ ਲੁਕਿੰਗ ਬਾਡੀ, ਮਤਲਬ ਆਹ ਦੋ ਚੀਜ਼ਾਂ, ਪਹਿਲੀ ਉਹ ਸੀ, ਦੂਜੀ ਉਹ, ਇਹਨਾਂ ਨੂੰ ਕੀ ਕਰਤਾ, ਰਿਪਲੇਸ ਕਰਤਾ। ਕਿਹਨੇ ਕਰਤਾ, ਬਹੁਤ ਵੱਡੇ ਵੱਡੇ ਮਸਲ ਨੇ, ਐਟ ਐਨੀ ਕੋਸਟ, ਐਨੀ ਕੋਸਟ ਮਤਲਬ ਵੀ ਕਿਸੇ ਵੀ ਕੀਮਤ 'ਤੇ ਵੱਡੇ ਮਸਲ ਚਾਹੀਦੇ ਨੇ, ਆਹ ਦੋ ਚੀਜ਼ਾਂ ਨਹੀਂ ਚਾਹੀਦੀਆਂ। ਹੁਣ ਜਿੱਥੇ ਤਾਂ ਫਿਜੀਕਲ ਬਿਊਟੀ ਹੈ ਉਹ ਤਾਂ ਮਿਲ ਗਿਆ ਅਟਰੈਕਟਿਵ ਲੁਕਿੰਗ ਬਾਡੀ, ਅਤੇ ਦੂਜੀ ਜਿਹੜੀ ਚੀਜ਼ ਰਹਿ ਗਈ, ਦੈਟ ਇਜ਼ ਕਾਲਡ ਆ ਫੰਕਸ਼ਨਲ ਸਟਰੈਂਥ। ਆਪਣਾ ਜਿਹੜਾ ਐਂਸਰ ਹੈ ਫੰਕਸ਼ਨਲ ਸਟਰੈਂਥ, ਆਪਣਾ ਇੱਥੇ ਐਂਸਰ ਆ ਗਿਆ। ਤੁਸੀਂ ਇਹ ਵੀ ਦੇਖੋ, ਇੱਥੇ ਕੁਐਸਚਨ ਦੇ ਵਿੱਚ ਹਿਊਜ ਮਸਲ ਦੀ ਗੱਲ ਪਹਿਲਾਂ ਕਰੀ ਹੈ, ਆਪਾਂ ਨੂੰ ਕਿਹੜੀਆਂ ਕਿਹੜੀਆਂ ਦੋ ਚੀਜ਼ਾਂ ਨਹੀਂ ਚਾਹੀਦੀਆਂ ਉਹਦੀ ਬਾਅਦ ਚੋਂ ਕਰੀਏ, ਪਰ ਲੋਕੇਸ਼ਨ 'ਤੇ ਆਪਾਂ ਨੂੰ ਕਿਹੜੀਆਂ ਦੋ ਚੀਜ਼ਾਂ ਨਹੀਂ ਚਾਹੀਦੀਆਂ ਉਹ ਪਹਿਲਾਂ ਦੱਸਤਾ, ਅਤੇ ਹਿਊਜ ਮਸਲ ਬਾਅਦ ਚੋਂ ਦੱਸਤਾ, ਪਰ ਮੀਨਿੰਗ ਤਾਂ ਦੋਨਾਂ ਦਾ ਸੇਮ ਬਣ ਗਿਆ। ਐਕੂਰੇਟ ਐਂਸਰ, ਪਹਿਲੇ 'ਚ ਕੋਈ ਵੀ ਡਾਊਟ ਹੈ ਤੁਸੀਂ ਗੱਲ ਕਰਕੇ ਦੇਖੋ। ਤੁਸੀਂ ਇਹ ਦੇਖੋ ਕਿ ਲੋਕੇਸ਼ਨ ਕਿੰਨੇ ਜ਼ਬਰਦਸਤ ਤਰੀਕੇ ਨਾਲ ਆਪਾਂ ਨੇ ਲੱਭ ਕੇ ਦੇਖੀ ਹੈ, ਕਿਵੇਂ ਲੱਭੀ ਹੈ, ਆ ਲਓ, ਇਹ 1960-70 ਆ 60-70, ਠੀਕ ਹੈ, ਆਹ ਹਿਊਜ ਮਸਲ ਦੀ ਗੱਲ ਕਰੀਏ, ਆ ਲਓ ਆਹ ਹਿਊਜ ਮਸਲ ਦੀ ਗੱਲ ਕਰੀਏ, ਠੀਕ ਹੈ। ਉਹਨੇ ਕਿਹਾ ਸੀਗਾ ਕਿ ਅਟਰੈਕਟਿਵ ਲੁਕਿੰਗ ਬਾਡੀ, ਆ ਕਹਿੰਦਾ ਫਿਜੀਕਲ ਬਿਊਟੀ, ਫਿਜੀਕਲ ਬਿਊਟੀ ਵੀ ਤਾਂ ਉਹੀ ਹੁੰਦੀ ਹੈ ਜਿਹੜੀ ਬਾਡੀ ਅਟਰੈਕਟ ਕਰਦੀ ਹੈ, ਫਿਜੀਕਲ ਬਿਊਟੀ ਉਹੀ ਹੈ। ਅਤੇ ਇੱਥੇ ਉਹਨੇ ਦਿੱਤਾ ਸੀਗਾ ਵੀ ਕਿਹੜੇ ਨਾਲੋਂ, ਇੱਕ ਚੀਜ਼ ਆਹ ਇੱਕ ਚੀਜ਼ ਆ, ਇਹਨੇ ਕੰਬਾਈਂਡ ਕਹਿਤਾ ਵੀ ਇਹਦੇ ਨਾਲ ਆ ਕਿਹੜੀ ਚੀਜ਼ ਫੰਕਸ਼ਨਲ ਸਟਰੈਂਥ। ਤੁਸੀਂ ਇਹ ਵੀ ਦੇਖ ਲਓ, ਹੋਰ ਕੋਈ ਤਾਂ ਐਂਸਰ ਵੀ ਨਹੀਂ ਲੱਗ ਸਕਦਾ ਇੰਨੀ ਲੋਕੇਸ਼ਨ 'ਚ, ਆਪਾਂ ਨੂੰ ਹੋਰ ਤਾਂ ਕੋਈ ਵਰਡ ਵੀ ਨਹੀਂ ਮੈਚ ਕਰਦਾ ਨਾ। ਪਹਿਲੇ ਕੁਐਸਚਨ 'ਚ ਕੋਈ ਪ੍ਰੋਬਲਮ ਹੈ, ਖੁੱਲ੍ਹ ਕੇ ਗੱਲ ਕਰ ਸਕਦੇ ਹੋ, ਨਹੀਂ ਮਾਈ ਡੀਅਰ ਦੂਜੇ ਕੁਐਸਚਨ 'ਚ। ਇਜ਼ ਇਟ ਓਕੇ ਫੋਰ ਐਵਰੀਵਨ? ਹੁਣ ਤੁਹਾਨੂੰ ਇਹ ਪਤਾ ਲੱਗਣਾ ਚਾਹੀਦਾ ਕਿ ਯਾਰ ਦੇਖ, ਕੁਐਸਚਨ ਪੰਜਾ ਅੰਗਰੇਜ਼ੀ 'ਚ 60-70 ਲਿਖਤਾ, ਉਹ ਵੀ ਚੇਂਜ ਕਰਕੇ ਦੇਖਿਆ, ਅਟਰੈਕਟਿਵ ਬਾਡੀ ਦਾ ਸਨਨੇਮ ਮਿਲ ਗਿਆ, ਅਟਰੈਕਟਿਵ ਬਾਡੀ ਦਾ ਸਨਨੇਮ ਮਿਲੇ ਨਾ, ਮਤਲਬ ਇਹ ਗੱਲ ਯਾਦ ਰੱਖੋ, ਅੱਗੇ ਅੱਗੇ ਜਿਵੇਂ ਜਿਵੇਂ ਰੀਡਿੰਗ ਜਾਊਗੀ ਤੁਹਾਡੇ ਕੁਐਸਚਨ ਸਨਨੇਮ ਦੇ ਵਿੱਚ ਘਿਰਦੇ ਜਾਣਗੇ। ਅਗਲਾ ਕੁਐਸਚਨ ਦੇਖਦੇ ਹਾਂ ਆਪਾਂ, ਨੈਕਸਟ ਕੁਐਸਚਨ ਮਾਈ ਡੀਅਰ, ਇਹ ਆ ਲਓ, ਲੁੱਕ ਇਟ 37। ਇੱਕ ਗੱਲ ਹੋਰ ਦੇਖੀਓ, 36 ਤੋਂ 37 ਥੋੜ੍ਹਾ ਔਖਾ, 38 ਉਦੂ, 39 ਉਦੂ, ਮਤਲਬ ਚੜ੍ਹਦੇ ਨੂੰ ਚੜ੍ਹਦੇ ਮਿਲਣਗੇ। ਅਤੇ ਮੈਂ ਤੁਹਾਨੂੰ ਇਹ ਕਹਿੰਦਾ ਕਿ ਇਕੱਲੇ ਇਕੱਲੇ ਕੁਐਸਚਨ ਦੀ ਤਸੱਲੀ ਕਰਾਊਂਗਾ ਮੈਂ। 37 ਕਹਿੰਦਾ, ਦ ਫਸਟ ਪੀਪਲ, ਫਸਟ ਪੀਪਲ ਕੌਣ ਹੁੰਦੇ, ਜਿਹੜੇ ਪਹਿਲੇ ਲੋਕ, ਟੂ ਟੇਕ ਅਪ ਦਿਸ ਨਿਊ ਸਪੋਰਟ ਆਫ ਬੋਡੀ ਬਿਲਡਿੰਗ ਹੈਡ ਅ ਬੈਕਗਰਾਊਂਡ ਇਨ ਕੈਲਿਸਥੈਨਿਕਸ। ਸਭ ਤੋਂ ਪਹਿਲੇ ਲੋਕ ਜਿਨ੍ਹਾਂ ਨੇ ਬਾਡੀ ਬਿਲਡਿੰਗ ਨੂੰ ਸ਼ੁਰੂ ਕਰਿਆ ਉਹ ਕੈਲਿਸਥੈਨਿਕਸ ਦੀ ਬੈਕਗਰਾਊਂਡ ਰੱਖਦੇ ਨੇ। ਕੈਲਿਸਥੈਨਿਕਸ ਨਾ ਉਹ ਬੰਦੇ ਹੋ ਜਿਹੜੇ ਫਿੱਟ ਰਹਿੰਦੇ ਨੇ, ਠੀਕ ਹੈ, ਮਤਲਬ ਜਿਹੜੇ ਐਕਸਰਸਾਈਜ਼ ਵਗੈਰਾ ਬਾਡੀ ਨੂੰ ਆਪਣੇ ਨੂੰ ਕੰਫਰਟੇਬਲ ਰੱਖਦੇ ਨੇ, ਉਹ ਕੈਲਿਸਥੈਨਿਕਸ ਹੁੰਦੇ ਨੇ। ਬਾਡੀ ਬਿਲਡਿੰਗ ਕਿੱਥੋਂ ਆਈ, ਕੈਲਿਸਥੈਨਿਕਸ ਵਾਲਿਆਂ ਤੋਂ, ਓਕੇ। ਬਟ ਪਰ ਦ ਮੋਸਟ ਫੇਮਸ ਕੌਣ ਹੁੰਦੇ ਨੇ, ਵੈਲ ਨੋਨ, ਜਿਹੜੇ ਬਹੁਤ ਮਸ਼ਹੂਰ ਹੁੰਦੇ ਨੇ, ਮੋਸਟ ਫੇਮਸ ਹੁੰਦੇ ਨੇ ਉਹ, ਪ੍ਰੈਕਟੀਸ਼ਨਰ। ਵੈਰੀ ਗੁੱਡ, ਤੁਹਾਨੂੰ ਇਹ ਪਤਾ ਕੀ ਹੁੰਦਾ, ਪ੍ਰੈਕਟੀਸ਼ਨਰ ਦਾ ਮਤਲਬ ਹੁੰਦਾ ਜਿਹੜੇ ਪ੍ਰੈਕਟਿਸ ਕਰਦੇ ਨੇ, ਮਿਹਨਤ ਕਰਦੇ ਨੇ, ਜਿਹੜੇ ਪਲੇਅਰ ਹੁੰਦੇ ਨੇ ਉਹ ਪ੍ਰੈਕਟੀਸ਼ਨਰ ਵੀ ਕਹਿ ਸਕਦੇ ਆਪਾਂ, ਜਿਹੜੇ ਪ੍ਰੈਕਟਿਸ ਕਰਦੇ ਨੇ। ਤਾਂ ਜਿਹੜੇ ਮੋਸਟ ਫੇਮਸ ਪ੍ਰੈਕਟੀਸ਼ਨਰ ਨੇ, ਬਿਕੇਮ ਨੋਨ ਐਜ ਡੈਸ਼ ਔਨ ਅਕਾਊਂਟ ਆਫ ਦਾ ਇੰਪ੍ਰੈਸਿਵ ਸਾਈਜ਼ ਆਫ ਦੇਅਰ ਮਸਲ। ਆਰਾਮ ਨਾਲ ਦੇਖੋ, ਕੁਐਸਚਨ ਨੇ ਇੰਨੀ ਕੁ ਗੱਲ ਕਹੀ ਹੈ, ਜਿਹੜੇ ਜ਼ਿਆਦਾ ਫੇਮਸ ਪ੍ਰੈਕਟਿਸ ਕਰਨ ਵਾਲੇ ਬੰਦੇ ਹੁੰਦੇ ਨੇ ਉਹਨਾਂ ਨੂੰ ਆਹ ਨਾਮ ਨਾਲ ਬੁਲਾਇਆ ਜਾਂਦਾ ਹੈ, ਕਿਉਂਕਿ ਉਹਨਾਂ ਕੋਲ ਬਹੁਤ ਵੱਡੇ ਵੱਡੇ ਮਸਲ ਹੁੰਦੇ ਨੇ। ਹੁਣ ਆਪਾਂ ਨੇ ਇਹ ਦੇਖਣਾ ਵੀ ਜਿਹੜੇ ਮੋਸਟ ਫੇਮਸ ਲੋਕ ਨੇ ਉਹਨਾਂ ਨੂੰ ਕੀ ਨਾਮ ਨਾਲ ਬੁਲਾਇਆ ਜਾਂਦਾ, ਕਿਉਂਕਿ ਉਹਨਾਂ ਕੋਲ ਮਸਲਸ ਬਹੁਤ ਵੱਡੇ ਵੱਡੇ ਨੇ। ਹੁਣ ਤੁਸੀਂ ਇਹ ਦੇਖੋ ਕਿ ਮੈਂ ਕੀ ਕੀਤਾ, ਇਕੱਲੀ ਇਕੱਲੀ ਚੀਜ਼ ਤੁਹਾਡੇ ਅੱਗੇ ਖੋਲ੍ਹ ਕੇ ਰੱਖ ਦੂੰਗਾ ਮੈਂ। ਕੁਐਸਚਨ ਨੰਬਰ, ਇਹਨੂੰ ਆਪਾਂ ਡਿਲੀਟ ਕਰ ਦਿੰਦੇ ਹਾਂ, 37 ਇਹ ਆ ਲਓ ਜੀ, ਰੀਡਿੰਗ ਫਾਈਨਲ ਦੇ ਵਿੱਚੋਂ ਆ ਰਿਹਾ 37, ਠੀਕ ਹੈ। 37 ਨੂੰ ਚੱਕ ਕੇ ਆਪਾਂ ਲੈ ਗਏ, ਯੈਸ ਆ ਰਿਹਾ 37, ਜਸਟ ਵੇਟ। ਯ
ਯੈਸ ਤੁਸੀਂ ਹੁਣ ਇਹ ਦੇਖਿਓ ਕਿ ਲੋਕੇਸ਼ਨ ਕਿਵੇਂ ਲੱਭ ਕੇ ਦਿਖਾਉਂਦਾ ਮੈਂ ਤੁਹਾਨੂੰ ऑलरेडी अपन ये पता है कि असी आ 60-70s से इतने ऑलरेडी लभ चुके हैं तुम एक एंसर से बड़ा वधिया चीज मिलनी चाहिए है एक देखो इतर कैट एनी कॉस्ट तक सानू मिल चुके हैं ठीक है तुसी ना एक बड़ी वधिया चीज दसा तुम एंसर लभण के लिए आओ रे साडे कोल एक वर्ड है मोस्ट फेमस मोस्ट फेमस मोस्ट फेमस जिहड़े मशहूर हुंदे ने आओ रे इन्हां ने दित्ता होया एक जगह ते बॉडी बिल्डिंग दे आइकन बॉडी बिल्डिंग दे आइकन दा मतलब पता की हुंदा है कि जिहड़े आइकन मशहूर ने उन्हां दी गल करदा है ए आपां ने इहदा कलर ब्लू कर देने हल्का जिहा यस बॉडी बिल्डिंग दे आइकन मतलब मोस्ट फेमस आइकन पता की आइकन वर्ड किहनूं कहिंदे जिहड़ा मेन हुंदा आइकन इह साडा ते उस तों बाद इहने प्रैक्टिशनर दित्ता होया तो उन्हें प्रैक्टिशनर दे दोवां दे नाम देते जिमें कि एक तो अरनोल्ड हो गया हुण मान लो ये मैं प्रोनंसीएशन नहीं आती मैं ना बोलना तो एक होर देता सरजियो ओलिविया मतलब मैं ये गल्लां पता लग गईयां मोस्ट फेमस कौन ने बॉडी बिल्डिंग दे आइकन प्रैक्टिशनर जिहड़े प्रैक्टिस करते हैं वो दोनों बंदे ने नाम दसते भी ये प्रैक्टिस करते हैं हुण इहने पुछे कि नॉन एज इन्हां नूं की नाम तो बुलाया जाता है तो ये कहना वर कॉल्ड हाँ उन्होंने की कहते हैं मास मोन्स्टर जिन्हें मोन्स्टर होंगे ने दानव बड़े बड़े तो इस तो बाद इन्हें भी दिता हुआ है क्योंकि उन्होंने कोले इंप्रेसिव साइज के मसल ने ना और कहना बिकॉज ऑफ देयर इंपोजिंग फिजीक क्योंकि उन्होंने जी फिजीक है ना वह बहुत ज्यादा वड्डी है तो कले कले वर्ड न मैच करके कहना नॉन एज की ने एक कहना कॉल्ड की ने दैट इज कॉल्ड अ मास मोन्स्टर इन्हों कहें तो तुम ये देखो मोस्ट फेमस बॉडी बिल्डिंग आइकन प्रैक्टिशनर अरनोल्ड ते सरजियो ते वो कहना नॉन एज एक कहना कॉल्ड मास मोन्स्टर वो कहना उन्होंने को बॉडी बहुत वड्डी हैगी कहना उन्होंने जिहड़ी फिजीक है वो इंपोजिंग है बहुत वड्डी है एंसर निकल गया मास मोन्स्टर तुसी ये देखो कि पेपर दे विच जे एवें दा कुछ आ गया असीं की करांगे पर मैं तुहानू इस चीज़ां नू पढ़ा रहा कि तुहानू पेपर च किसी नू ये ना लगे भी रमन ने तो यार टफ कुछ पढ़ा के नहीं दिखाया इस तो पेपर च टफ कुछ नहीं आ सकता है अगला क्वेश्चन तो एक थोड़ा होर बड़ी चंगी गल सिखा कि जे फिल इन द ब्लैंक के पहला मान लो आ देखो आपने इतने तक पढ़ लिया ठीक है इतने तक हूँ जोड़ा अगला क्वेश्चन हैगा आ ड्रग ये फुल स्टॉप लग गया उरे आके मतलब मैं इतने तो लैके इतने तक नहीं पढ़ता क्योंकि मेरी फिल इन द जी ब्लैंक अगली शुरू हो रही है ना वो इतों हो रही है कैलिस्थेनिक्स तो तुम ये देखो किन्ने वधिया तरीके मैं इन तैयार करा कहने जे कैलिस्थेनिक्स ने दैन बिकेम द डोमेन ऑफ वीकर पीपल कैलिस्थेनिक्स वाले बंदे वीकर हो गए तुम्हें मैं दसा एक मैं रीडिंग पढ़ाई सी द फायर लंडन उस एक वर्ड कराया सी वीक का सिनोनिम कराया सी वल्नरेबल अनप्रोटेक्टेड बिल्डिंग वल्नरेबल बिल्डिंग अज थोनू काम आके दिखाऊंगा सिनोनिम किवें काम आऊगा वीकर पीपल ने कहिंदा उन्हां च कौन कौन है फीमेल ने चिल्ड्रन ने दोज रिकवरिंग फ्रॉम डैश अपने ये देखने भी जिहड़े रिकवरिंग फ्रॉम डैश ने एंसर लभण दे लई मैनू चाहिए एक तां गल करदा होवे कैलिस्थेनिक दे जिहड़े वीकर पीपल दी एक फीमेल दी चिल्ड्रन दी तो मैं देख लो रिकवरिंग फ्रॉम किस चीज़ तो रिकवर कर रहे हैं एंसर लभोगे चल लोकेशन तो मैं लेके जाना तो अपनी अपनी नोटबुक के एंसर लिख लियो ठीक है डोंट वरी पहला मैं तुम्हें एंसर दे लेके जाना देखो क्वेश्चन नंबर 38 आलो भाई जी तुसी भी क्या याद करोगे भी कोई है वेरी गुड ਤੁਸੀਂ ਐਸੋ ਇੰਟਰਸਟ ਬਣ ਰਿਹਾ ਰੀਡਿੰਗ 'ਚ ਬਸ ਰੌਲਾ ਇਹੀ ਹੈ ਕਿ ਪੜ੍ਹਾਉਣ ਵਾਲਾ ਬੰਦਾ ਚਾਹੀਦਾ ਵੀ ਜਿਹੜਾ ਮੂਡ ਬਣਾ ਦੇ ਆਲੋ ਜੀ ਅਤੇ ਬੋਲੀ ਹੋ ਨਾ ਕੋਈ ਠੀਕ ਹੈ ਮਜ਼ਾ ਨਹੀਂ ਖਰਾਬ ਕਰਨਾ ਬਾਬਾ
ਤੁਸੀਂ ਬਸ ਆਰਾਮ ਨਾਲ ਰਿਲੈਕਸ ਹੋ ਜਾਓ। ਆਹ ਕੁਐਸਚਨ ਹੈ ਮੇਰਾ, ਬੋਲਿਓ ਨਾ ਪਲੀਜ਼ ਡਾਰਲਿੰਗ, ਪਲੀਜ਼ ਬੋਲਿਓ ਨਾ। ਮੈਂ ਤੁਹਾਨੂੰ ਇਹ ਦੱਸਦਾ, ਇਹ ਕੁਐਸਚਨ ਦੀ ਲੋਕੇਸ਼ਨ ਇੱਥੇ ਆ, ਚੁੱਪ ਕਰਕੇ ਆਂਸਰ ਦੇਖ ਲਓ, ਮਜ਼ਾ ਆਜੂਗਾ। ਬੋਲਿਓ ਨਾ ਕੋਈ, ਠੀਕ ਹੈ। ਏਸੀ ਔਨ ਕਰਵਾ ਦਿਓ। ਮਿਲ ਗਿਆ ਬਸ, ਜਿਹਨੂੰ ਜਿਹਨੂੰ ਮਿਲ ਗਿਆ ਨਾ, ਸਮਝ ਲਿਓ ਕੈਨੇਡਾ ਕਾ ਜਹਾਜ਼ ਕਾ ਟੈਚੀ ਲੈ ਲਈਏ ਆਪਾਂ, ਫਿਰ ਹੌਲੀ ਹੌਲੀ ਸਮਾਨ ਪੈਕ ਕਰਾਂਗੇ ਨਾ। ਦੇਖਾਂ, ਵੈਰੀ ਗੁੱਡ ਸਪੈਲਿੰਗ, ਬੜੇ ਵਧੀਆ ਲਿਖੇ ਨੇ। ਖਸਮਾ ਤੈਨੂੰ ਵੀ ਨਹੀਂ ਸਮਝ ਆ ਰਹੀ ਹੋਣੀ, ਜੇ ਮੈਂ ਗਲਤ ਨਹੀਂ ਹੈਗਾ ਕਿ ਤੁਸੀਂ ਵੀਕਰ ਪੀਪਲ ਨੂੰ ਵਲਨਰੇਬਲ ਦੇਖਿਆ, ਵਲਨਰੇਬਲ ਗਰੁੱਪਸ ਪੀਪਲ ਨੂੰ, ਗਰੁੱਪਸ ਫੀਮੇਲ ਨੂੰ ਤੁਸੀਂ ਕੀ ਦੇਖਿਆ, ਆਏ ਵੂਮਨ, ਚਿਲਡਰਨ ਨੂੰ ਕੀ ਦੇਖਿਆ, ਸਕੂਲ ਦੇ ਆ ਕਹਿੰਦਾ ਰਿਕਵਰਿੰਗ ਕਰ ਰਿਹਾ, ਕਹਿੰਦਾ ਰੀਕਰਪਰੇਟਿੰਗ ਕਰ ਰਿਹਾ, ਕਿਸ ਚੀਜ਼ ਤੋਂ ਕਰ ਰਿਹਾ ਡਾਰਲਿੰਗ, ਕਿਹਨੇ ਕਿਹਨੇ ਇੰਜਰੀਜ਼ ਲਾਇਆ, ਆਪਣੇ ਆਪਣੇ ਨਾਮ 'ਤੇ ਤਾੜੀਆਂ ਮਾਰ ਲਓ ਇੱਕ ਵਾਰ, ਦੇਖਾਂ। ਏ ਵੈਰੀ ਗੁੱਡ, ਸੋਏ ਤਾਂ ਨਹੀਂ ਤੁਸੀਂ, ਵੈਰੀ ਗੁੱਡ, ਖੁਸ਼ ਹੈ, ਵੈਰੀ ਗੁੱਡ। ਤਿੰਨ ਕੁਐਸਚਨ ਹੋਏ, ਅਤੇ ਤੁਸੀਂ ਇਹ ਦੇਖੋ ਇਕੱਲੇ ਇਕੱਲੇ ਦਾ ਸਨਾਨੇਮ ਖਸਮਾਂ ਨੇ, ਵੀਕ ਦਾ, ਵੂਮਨ ਦਾ, ਚਿਲਡਰਨ ਦਾ। ਮਾਸਟਰ ਜੀ ਮੈਂ ਕਿਆ ਕਰਾਂ, ਅਤੇ ਅੱਧੇ ਬੱਚੇ ਫਿਰ ਕੀ ਕਰਦੇ, ਦੂਜੇ 'ਤੇ ਨਿਗਾਹ ਰੱਖਦੇ ਆ ਵੀ ਜੋ ਇਹਨੇ ਲਿਖਤਾ। ਮੇਰੇ ਕੋਲ ਤਾਂ ਐਵੇਂ ਸਟੂਡੈਂਟ ਵੀ ਆਉਂਦੇ ਨੇ ਬਾਏ ਗੋਡ, ਵੀ ਜਿਹੜੇ ਨਾ ਲਿਸਨਿੰਗ ਦੇ ਵਿੱਚ ਦੋ ਐਂਸਰ ਪਾ ਲੈਂਦੇ, ਇੱਕ ਏ ਪਾ ਲਿਆ, ਇੱਕ ਸੀ ਪਾ ਲਿਆ, ਫਿਰ ਉਹ ਮੈਡਮ ਜਿਹੜਾ ਠੀਕ ਕਰਾਉਂਦੇ ਉਹ ਰੱਖ ਲੈਂਦੇ ਨੇ, ਸਮਝ ਮੇਰੀ ਗੱਲ। ਅੱਧੇ ਤਾਂ ਖਤਮ ਖਾਲੀ ਹੈ ਚੱਲਣੇ, ਵੀ ਮੈਂ ਜਦੋਂ ਜਦੋਂ ਮੈਡਮ ਬੋਲੂਗੀ ਉਦੋਂ ਉਦੋਂ ਲਿਖਾਂਗੇ। ਹਮ ਸਭ ਜਾਣਦੇ ਹੈ ਤੁਹਾਡੀ ਵੈਲਿਊ ਡਿਪੈਂਡ ਕਰਦੀ ਹੈ ਬਰੋ, ਤੁਸੀਂ ਕਿੱਥੇ ਹੋ। ਇੱਕ ਮੱਖੀ ਜੇ ਕਿਸੇ ਕਬਾੜੀ ਦੀ ਦੁਕਾਨ 'ਤੇ ਬੈਠੀ ਹੋਊਗੀ ਉਹਦਾ ਕੋਈ ਮੁੱਲ ਨਹੀਂ, ਸੁਨਿਆਰੇ ਦੇ ਕੰਡੇ 'ਤੇ ਬਹਿ ਕੇ ਤਾਂ ਦੇਖੇ, ਭਾਵੇਂ ਮੱਖੀ 5000 ਦੀ ਹੋ ਜੇ, ਰੌਲਾ ਇਹੀ ਹੈ ਕਿ ਤੁਹਾਡੀ ਜਗ੍ਹਾ ਕਿੱਥੇ ਹੈ, ਉਹ ਬਹੁਤ ਮਾਇਨੇ ਕਰਦਾ ਹੈਗਾ। ਹਮੇਸ਼ਾ ਅਸੀਂ ਲੋਕ ਪਤਾ ਕਿਆ ਕਰਨਾ ਸ਼ੁਰੂ ਕਰਤਾ, ਦੂਜੇ ਦੀਆਂ ਲੱਤਾਂ ਖਿੱਚਣ ਲੱਗ ਗਏ, ਲੱਤਾਂ ਖਿੱਚਣ ਦੀ ਬਜਾਏ ਹੱਥ ਖਿੱਚ ਲਓ। ਇੱਕ ਕਮਰੇ ਦੇ ਵਿੱਚ ਕਿਸੇ ਬੰਦੇ ਨੇ ਆਪਣੇ ਸਾਰੇ ਇੰਪਲੋਏ ਲੈ ਲਏ, ਜਿੰਨੇ ਉਹਦੇ ਕੋਲ ਜੌਬ ਕਰਦੇ ਸੀ ਉਹ ਲੈ ਲਏ, ਸਾਰਿਆਂ ਨੂੰ ਇੱਕ ਇੱਕ ਬੈਲੂਨ ਦੇ ਤਾ ਫਲਾ ਕੇ, ਬੈਲੂਨ ਦੇ ਤਾ ਨਾਲ ਇੱਕ ਇੱਕ ਸੂਈ ਦੇ ਤੀ। ਹੁਣੇ ਕੀ ਕਰਿਆ, ਸਾਰਿਆਂ ਨੂੰ ਕੀ ਕਰਿਆ, ਇੱਕ ਇੱਕ ਬੈਲੂਨ ਦੇ ਤਾ, ਇੱਕ ਇੱਕ ਸੂਈ ਦੇ ਤੀ। ਕਹਿੰਦਾ ਮੈਂ 5 ਮਿੰਟ ਬਾਅਦ ਦਰਵਾਜ਼ਾ ਖੋਲੂੰਗਾ। 70 ਬੰਦੇ ਸੀ ਅੰਦਰ, ਜਿਹਦੇ ਜਿਹਦੇ ਕੋਲ ਬੈਲੂਨ ਹੋਊਗਾ ਕਹਿੰਦਾ ਮੈਂ ਉਹਨੂੰ ਇੰਕਰੀਮੈਂਟ ਦੇਊਂਗਾ। ਕਹਿੰਦੇ ਠੀਕ ਹੈ ਜੀ। ਸਾਰੇ 70 ਦੇ 70 ਕੋਲ ਗੁਬਾਰੇ ਸੀ, 70 ਦੇ 70 ਕੋਲ ਪਿੰਨਾਂ ਸੀਗੀਆਂ। ਇੰਨੀ ਗੱਲ ਕਹਿ ਕੇ ਕਹਿੰਦਾ ਮੈਂ 5 ਮਿੰਟ ਬਾਅਦ ਆਊਂਗਾ, ਕੁੰਡਾ ਲਾ ਕੇ ਵੱਗ ਗਿਆ। ਜਦੋਂ ਅੰਦਰ ਪੈ ਗਿਆ, ਮਤਲਬ ਮੈਂ ਕਹਿੰਦਾ ਅੰਦਰ ਭਗਦੜ ਮੱਚ ਗਈ, ਕੋਈ ਕਿਹਦਾ ਗੁਬਾਰਾ ਭੰਨੇ, ਜਿਹਨੇ ਸੋਚਿਆ ਨੇ ਮੇਰਾ ਭੰਨਤਾ ਉਹਨੇ ਉਹਦਾ ਭੰਨਤਾ। ਜਦੋਂ 5 ਮਿੰਟ ਬਾਅਦ ਉਹ ਗੇਟ ਖੋਲਿਆ, ਕਿਸੇ ਇੱਕ ਕੋਲ ਵੀ ਗੁਬਾਰਾ ਨਹੀਂ ਸੀਗਾ, ਇੱਕ ਕੋਲ ਵੀ ਗੁਬਾਰਾ ਨਹੀਂ ਸੀ। ਤਾਂ ਉਹਨਾਂ ਦੇ ਜਿਹੜਾ ਮੈਨੇਜਰ ਸੀ ਉਹਨੇ ਸਾਰੇ ਇੰਪਲੋਈ ਖੜਲੇ ਲੈਣ 'ਚ, ਕਹਿੰਦਾ ਗੱਲ ਸੁਣੋ ਖਸਮੋ, ਜੇ ਤੁਸੀਂ 70 ਦੇ 70 ਚੁੱਪ ਚਾਪ ਖੜੇ ਰਹਿੰਦੇ ਸਾਰਿਆਂ ਨੂੰ ਮਿਲ ਜਾਣਾ। ਤੁਸੀਂ ਦੂਜੇ ਨੂੰ ਨਾ ਮਿਲੇ ਇਹ ਚੱਕਰ 'ਚ ਆਪਦਾ ਵੀ ਗਵਾ ਕੇ ਬਹਿ ਗਏ। ਰੌਲਾ ਇਹ ਹੈ ਜੇ 70 ਦੇ 70 ਇਕੱਲੀਆਂ ਪਿੰਨਾਂ ਤੋਂ ਕੀ ਲੈਣਾ, ਸਾਡੇ ਕੋਲ ਆਪਦੇ ਆਪਦੇ ਗੁਬਾਰੇ ਨੇ। ਮੈਂ ਤਾਂ ਇਹ ਕਹਿ ਕੇ ਗਿਆ ਸੀ ਨਾ ਵੀ ਜਿਹਦੇ ਜਿਹਦੇ ਕੋਲ ਗੁਬਾਰਾ ਹੋਊਗਾ ਉਹਨੂੰ ਇੰਕਰੀਮੈਂਟ ਮਿਲੂ, ਮੈਂ ਤਾਂ ਸਾਰਿਆਂ ਨੂੰ ਦੇ ਰਹਿੰਦਾ। ਤਾਂ ਰੌਲਾ ਇਹ ਹੈ ਕਿ ਦੂਜੇ ਦੀਆਂ ਲੱਤਾਂ ਖਿੱਚਣ ਦੀ ਬਜਾਏ ਆਪਦੇ ਆਪ ਨੂੰ ਬਚਾ ਕੇ ਰੱਖੋ। ਮੈਂ ਕਲਾਸ 'ਚ ਜਦੋਂ ਪੜ੍ਹਾਉਂਦਾ ਵੀ ਹੈ ਨਾ, ਮੈਂ ਇਹ ਸੋਚ ਕੇ ਪੜ੍ਹਾਉਂਦਾ ਹੁੰਦਾ ਇਹਨਾਂ ਨੇ ਫੀਸ ਦਿੱਤੀ ਆ, ਹੱਕ ਮੁੜ ਕੇ ਜਾਊਂਗਾ। ਐਵੇਂ ਨਹੀਂ ਹੈਗਾ ਵੀ ਇਕੱਲੀ ਫੀਸ ਲੈ ਕੇ, ਮੈਂ ਲੀਡਰ ਹਾਂ, ਬਿਜ਼ਨਸਮੈਨ ਨਹੀਂ ਹੈਗਾ। ਬਿਜ਼ਨਸਮੈਨ ਹਮੇਸ਼ਾ ਕੀ ਕਹਿੰਦਾ ਆਪਣੀ ਟੀਮ ਨੂੰ ਵੀ ਕੰਮ ਕਰੋ, ਅਤੇ ਲੀਡਰ ਹੈ ਕਹਿੰਦਾ ਵੀ ਚਲੋ ਕੰਮ ਕਰੀਏ। ਇਹ ਦੋਨੇ ਚੀਜ਼ਾਂ 'ਚ ਫਰਕ ਹੈ। ਜੇ ਮੈਂ ਨਾ ਕਲਾਸ ਲਾਉਣੀ ਹੁੰਦੀ ਉਰੇ ਤਾਂ ਮੈਂ ਨਾ ਵੀ ਲਾਉਂਦਾ, ਪਰ ਤੁਹਾਨੂੰ ਵੀ ਪਤਾ ਕਿ ਇਸ ਕਲਾਸ ਦੀ ਵੈਲਿਊ ਕੀ ਹੈ। ਦੈਟਸ ਇਟ, ਆਓ ਅਗਲਾ ਕੁਐਸਚਨ। ਅਤੇ ਜਿੰਨੇ ਵੀ ਟੀਚਰ ਮੇਰੇ ਕੋਲ ਜੋਬ ਕਰਕੇ ਗਏ ਨੇ ਸਾਰਿਆਂ ਨੂੰ ਯਕੀਨ ਕਰੋ ਸਾਰਿਆਂ ਦਾ ਵੀਜ਼ਾ ਆਇਆ। ਅੱਜ ਪੂਜਾ ਮੈਡਮ ਵੀ ਆਈ ਸੀ, ਸਾਰਿਆਂ ਦਾ ਵੀਜ਼ਾ ਆਇਆ ਜਿੰਨੇ ਵੀ ਜੋਬ ਕਰਕੇ ਗਏ ਆ। ਲਓ 39 ਇਹ ਬੜਾ ਡਿਫਰੈਂਟ ਆ, ਪੜ੍ਹਾਊਂਗਾ, ਮਜ਼ਾ ਆ ਰਿਹਾ ਬਸ। ਹਲੋ 39 ਦੇਖਿਓ, ਲੋਕੇਸ਼ਨ ਦਾ ਤਾਂ ਨਾਮ ਹੀ ਨਹੀਂ ਹੈਗਾ, ਬਸ ਐਂ ਲਾ ਲਓ ਵੀ ਤੁਸੀਂ ਸਰ ਕਿਆ ਕਰੀਏ ਸੀ, ਅੱਜ ਕਿੱਥੋਂ ਕੱਢ ਲਏ ਇਹ। ਕਹਿੰਦਾ ਵੰਸ ਅ ਪਰਸਨ ਬਿਕੇਮ ਸਕਿਲਡ, ਜਦੋਂ ਇੱਕ ਬੰਦਾ ਸਕਿਲਡ ਹੋ ਗਿਆ, ਸਕਿਲਡ ਦਾ ਮਤਲਬ ਕਿਸੇ ਕੰਮ 'ਚ ਉਹਨੇ ਮਹਾਰਤ ਹਾਸਲ ਕਰ ਲਈ, ਕਾਮਯਾਬ ਹੋ ਗਿਆ ਕਿਸੇ ਕੰਮ ਨੂੰ ਲੈ ਕੇ, ਉਹ ਸਕਿਲਡ ਹੋ ਗਿਆ।
ही वुड प्रोग्रेस टू डैश। जदों एक बंदा स्किल्ड हो गया उन्हें इस चीज़ दे विच प्रोग्रेस करनी है, तो आप देखना भी किहड़ी चीज़ च प्रोग्रेस करनी है। जदों बंदा स्किल्ड हो गया उन्हें इस चीज़ दे विच प्रोग्रेस करनी है, तो मैं कुछ भी नहीं दसदा, मैं देखना चाहुंदा कि मेथों बिना की हाल चाल है। ऐ ना लग जाए भी बहुत बुरा सर, हाथ ना छड्डियो। तुहाडे चों किन्ने स्टूडेंट नूं लगदा भी जदों तां रमन पढ़ा रहा है फिर तो जी करता पेपर भर दिए अजे, फिर जो असं कल्ले घर जाने फिर साडा लगता वहम दूर हो गया, एवें होंदे होए। वेरी गुड, सो नाइस। मेरा पेपर नाले भर दो, थोड़े थोड़े पैसे आएंगे तुहानू। जे ए आंसर होया करूँ मैं खंघ दिया करूँ, बी होया करूँ मैं छिक मार दिया, मुड़ के भावें मैनू बाहर कढ़ दे, तैनू खासियां बीमारियां ने काका। ਵੀ ਸਰ ਜੀ ਤੁਹਾਡਾ ਸਾਰਾ ਸਿਸਟਮ ਇੱਧਰ ਚੱਲ ਰਿਹਾ। ਲੈ ਬਰੋ ਮੈਂ ਤੁਹਾਨੂੰ ਗੱਲ ਦੱਸਾਂ, ਇਹ 'ਚ ਐਂਸਰ ਹੈ, ਇੰਨੇ 'ਚ ਐਂਸਰ ਹੈ, ਕੱਢ ਕੇ ਦੇ ਦਿਓ, ਬੋਲੀਓ ਨਾ। ਜਦੋਂ ਇੱਕ ਬੰਦਾ ਸਕਿੱਲਡ ਹੋ ਗਿਆ ਉਹਦੀ ਪ੍ਰੋਗਰੈਸ ਕਿਸੇ 'ਚ ਹੋਊਗੀ, ਬਸ ਬੋਲੀਓ ਨਾ। 30 ਸੈਕਿੰਡ ਦੇ ਰਿਹਾ, ਪਤਾ ਲੱਗ ਜਾਊ ਵੀ ਗੱਲਬਾਤ ਹੈ ਕਿ ਨਹੀਂ। ਬੋਲੀਓ ਨਾ ਬਸ, ਪਲੀਜ਼, ਆਈ ਰਿਕੁਐਸਟ ਯੂ। ਕਿਹਨੂੰ ਕਿਹਨੂੰ ਮਿਲ ਗਿਆ, ਹੱਥ ਖੜ੍ਹੇ ਕਰੀਓ। ਇੰਨਿਆਂ ਨੂੰ ਤੁਸੀਂ ਬਹੁਤ ਹੁਸ਼ਿਆਰ ਹੋ ਬੱਚੇ, ਸੱਚੀ ਯੂ ਆਰ ਵੈਰੀ ਗੁੱਡ ਯੂ। ਹਾਂ ਬਹੁਤ ਚੰਗੀ ਗੱਲ ਹੈ। ਹੋਰ ਕੋਈ ਹੋਰ, ਕਿਹਨੂੰ ਕਿਹਨੂੰ ਮਿਲਿਆ ਐਂਸਰ? ਯੈਸ ਸਿੰਗਰ ਸਾਹਿਬ, ਐਂਸਰ ਵੈਰੀ ਗੁੱਡ ਯਾਰ, ਸ਼ਾਬਾਸ਼। ਕਿਹਨੇ ਕਿਹਨੇ ਵੇਟ ਟ੍ਰੇਨਿੰਗ ਸੋਚਿਆ? ਬਸ ਮੈਨੂੰ ਕਹਿੰਦੀ ਚਾਹ ਨਹੀਂ ਪੀਣਾ, ਪਤਾ ਨਹੀਂ ਕੀ ਪੀਣਾ ਮੌਕਾ। ਜਦੋਂ ਕਹਿੰਦਾ ਬੰਦਾ ਸਕਿੱਲਡ ਹੋ ਗਿਆ, ਆਹ ਕਹਿੰਦਾ those who mastered, ਜਦੋਂ ਯਾਰ ਆਪਾਂ ਕਹਿੰਦੇ ਮਾਸਟਰ ਪਲਾਸਟਰ, ਜਿਹੜਾ ਸਕਿੱਲਡ ਹੈ, ਜਿਹੜੇ ਬੰਦੇ ਨੇ MA ਕਰ ਲਈ ਆਪਾਂ ਕਹਿੰਦਾ ਪੜ੍ਹਿਆ ਲਿਖਿਆ ਬੰਦਾ, ਪ੍ਰਧਾਨ ਸਕਿੱਲਡ ਬੰਦਾ ਹੋ ਗਿਆ। ਜਦੋਂ ਕਹਿੰਦਾ ਬੰਦੇ ਨੇ ਮਾਸਟਰ ਕਰ ਲਈ ਨਾ ਕਿਸੇ ਚੀਜ਼ 'ਚ, ਰੂਡੀਮੈਂਟਰੀ ਸਕਿੱਲ ਆਫ ਕੈਲੀਸੈਨਿਕ 'ਚ, ਕੁੱਡ ਐਕਸਪੈਕਟ, ਫਿਰ ਉਦੋਂ ਅਸੀਂ ਕੀ ਐਕਸਪੈਕਟ ਕਰਦੇ ਹਾਂ ਕਿ ਹੁਣ ਕੀ ਕਰੂਗਾ, ਉਹਦੀ ਪ੍ਰੋਗਰੈਸ ਕਿਸ ਚੀਜ਼ 'ਚ ਹੋਊਗੀ, ਉਹ ਗ੍ਰੈਜੂਏਟ ਹੋਊਗਾ ਕਿਸ ਚੀਜ਼ ਦਾ, ਵੇਟ ਟ੍ਰੇਨਿੰਗ ਦਾ, ਦੈਟਸ ਇਟ। ਅਤੇ ਬਾਕੀ ਗੱਲ ਸੁਣੋ, ਐਡਵਾਂਸ ਐਂਸਰ ਨਹੀਂ ਹੋ ਸਕਦਾ, ਦੈਨ ਨਹੀਂ ਹੋ ਸਕਦਾ, ਰਾਦਰ ਨਹੀਂ ਹੋ ਸਕਦਾ, ਟੂ ਨਹੀਂ ਹੋ ਸਕਦਾ, ਕੈਲਿਸਥੈਨਿਕ ਨਹੀਂ। ਆਪਾਂ ਨੂੰ ਨਾ ਸਭ ਤੋਂ ਚੰਗੀ ਗੱਲ ਇਹ ਹੈ, ਜੇ ਕਿਸੇ ਬੱਚੇ ਨੂੰ ਕਿਤੇ ਡਾਊਟ ਲੱਗੇ ਕਿਸੇ ਐਂਸਰ ਦੇ ਵਿੱਚ ਨਾ, ਤੁਸੀਂ ਪਤਾ ਕੀ ਕਰਿਆ ਕਰੋ, ਬਾਕੀ ਨਾਲ ਦੇ ਨੂੰ ਮਾੜਾ ਮਾੜਾ ਕੱਟ ਲਿਆ ਕਰੋ ਵੀ ਆ ਵੀ ਨਹੀਂ ਤੁਹਾਡਾ ਐਂਸਰ ਨਿਕਲ ਜੂਗਾ। ਅਤੇ ਸਭ ਤੋਂ ਵੱਡੀ ਗੱਲ ਇਹ ਹੈ, ਆਮ ਜੇ ਕੋਈ ਬੰਦਾ ਪੜ੍ਹੂਗਾ ਨਾ, ਉਹਨੂੰ ਲੋਕੇਸ਼ਨ ਵੀ ਨਹੀਂ ਲੱਭਦੀ ਹੈਗੀ, ਸੱਚੀ ਗੱਲ ਆ। ਲਾਸਟ ਕੁਐਸਚਨ ਹੈ ਬਾਈ, ਗਾਹ ਪਾ ਦਾਂਗੇ, ਇਹ ਤੋਂ ਬਾਅਦ ਦੇਖਿਓ ਕਿਆ ਬਣਦਾ। ਲੈ ਵੀ ਲਾਸਟ ਕੁਐਸਚਨ ਡੀਅਰ ਵਨ, ਕਹਿੰਦਾ ਯੈਸ ਕਰੰਟਲੀ ਰਿਵਾਈਵਲ ਜਿਹੜਾ ਕੈਲੀਸੈਨਿਕ ਦਾ ਹੋਇਆ ਹੈ, ਇਹ ਅੰਡਰਵੇ ਐਜ ਐਕਸਟ੍ਰੀਮ ਮਸਲ ਬਿਲਡਿੰਗ ਕੈਨ ਹਾਰਮ ਦਾ ਬੋਡੀ ਲੀਵਿੰਗ ਇਟ ਸੋਰ। ਕਹਿੰਦਾ ਧਿਆਨ ਨਾਲ ਸੁਣੋ, ਇੱਕ ਕਰੰਟਲੀ ਨਾ ਇੱਕ ਰਿਵਾਈਵਲ ਹੋਇਆ। ਰੀਵਾਈਵਲ ਦਾ ਮਤਲਬ ਪਤਾ ਕੀ ਹੁੰਦਾ, ਕਿ ਕੋਈ ਬੰਦੇ ਵਾਪਸੀ ਵਾਪਸ ਆਉਣ, ਰੀਵਾਈਵਲ ਹੋਣ ਲੱਗ ਗਿਆ। ਲੋਕ ਨਾ ਜਿਹੜੇ ਬੋਡੀ ਬਿਲਡਿੰਗ ਕਰ ਰਹੇ ਸੀ, ਉਹਨਾਂ ਨੇ ਬੋਡੀ ਬਿਲਡਿੰਗ ਛੱਡਤੀ, ਕਿੱਧਰ ਵਾਪਸ ਆ ਗਏ, ਕੈਲੀਸਥੈਨਿਕ ਦੇ ਵਿੱਚ ਵਾਪਸ ਆ ਗਏ। ਬਹੁਤ ਲੋਕ ਕੈਲੀਸਥੈਨਿਕ ਦੇ ਵਿੱਚ ਰੀਵਾਈਵਲ ਹੋ ਗਿਆ, ਵਾਪਸ ਆ ਗਏ ਕਰੰਟਲੀ, ਬਹੁਤ ਲੋਕ ਵਾਪਸ ਆ ਗਏ ਕਿਉਂਕਿ ਮਸਲ ਬਿਲਡਿੰਗ ਦੇ ਵਿੱਚ ਉਹਨਾਂ ਨੂੰ ਪਤਾ ਕੀ ਕੀ ਪ੍ਰੋਬਲਮ ਆਉਣ ਲੱਗ ਗਈਆਂ ਸੀ। ਪਹਿਲੀ ਤਾਂ ਆਉਣ ਲੱਗ ਗਈ ਸੀ, ਉਹਨਾਂ ਦੀ ਜਿਹੜੀ ਬੋਡੀ ਹੈ ਉਹ ਸੋਰ ਹੋ ਗਈ, ਖਰਾਬ ਹੋ ਗਈ, ਜਿਹੜੇ ਔਰ ਬੜੇ ਬੜੇ ਡੋਲੇ ਨਹੀਂ ਜਿਹਨਾਂ ਨੇ ਕਦੇ ਉਰੋਂ ਵੀ ਆ ਉਹਦੇ ਕੁਛ ਨਿਕਲਣਾ ਹੁੰਦਾ, ਉਰੋਂ ਵੀ ਨਿਕਲਣਾ ਹੁੰਦਾ, ਹੁੰਦੇ ਆ ਨਾ ਉਹ ਆਪਣੇ ਤਾਂ ਸਿਕਸ ਪੈਕ ਨਹੀਂ ਫੈਮਿਲੀ ਪੈਕ ਨੇ ਵੀਰੇ। ਅਤੇ ਇਹ ਵੀ ਗੱਲ ਯਾਦ ਰੱਖਿਓ ਡਾਰਲਿੰਗ, ਸਿਕਸ ਪੈਕ ਹੁਣ ਨਾ ਹੁਣ ਸਿਕਸ ਕਾਰਾਂ ਹੈਗੀਆਂ ਨੇ, ਬੰਦਾ ਜ਼ਿੰਦਗੀ ਘੈਂਟ ਹੈ, ਠੀਕ ਹੈ। ਅਤੇ ਇਹ ਵੀ ਗੱਲ ਯਾਦ ਰੱਖਿਓ ਕਿ ਸ਼ਰਟਲੈਸ ਬੰਦੇ ਤੋਂ ਵਧੀਆ ਇੱਕ ਸੂਟਡ ਬੰਦਾ ਹੁੰਦਾ ਹੈਗਾ। ਹਾਂ ਅਤੇ ਇਹ ਵੀ ਨਾ ਇੱਕ ਵਹਿਮ ਰੱਖਿਓ ਵੀ ਹਾਂ ਇਹ ਉਹਦੇ ਸਿਕਸ ਪੈਕ ਨੇ, ਉਹਨੇ ਇਕੱਲੇ ਤੁਹਾਡੇ ਲਈ ਨਹੀਂ ਬਣਾਏ, ਉਹਨੇ ਦੁਨੀਆ ਲਈ ਬਣਾਏ ਨੇ, ਠੀਕ ਹੈ ਨਾ। ਤਾਂ ਇਹ ਯਾਰ ਉਹਦਾ ਕਿਆ ਹੈ, ਜੇ ਤੱਕ ਗੁਲਾਬ ਜਾਮਣ ਬਾਜਾਂ ਨਾ ਮਾਰੇ ਵੀ ਆ ਜਾ ਖਾ ਲੈ, ਤੋਲ ਕੇ ਥੋੜ੍ਹੀ ਖਾਈਦਾ, ਗਿਣ ਕੇ ਨਹੀਂ ਚਿਣ ਕੇ ਡਾਰਲਿੰਗ। ਹਾਂ ਥਾਲੀ ਜਾ ਤੇ ਜਦੋਂ ਐਡੀ ਸ਼ਾਬਾਸ਼। ਲੋਕ ਕੈਲੀਸਥੈਨਿਕ ਤੇ ਵਾਪਸ ਆ ਗਏ, ਬੋਡੀ ਬਿਲਡਿੰਗ ਛੱਡਤੀ, ਇੱਕ ਤਾਂ ਉਹਨਾਂ ਦੀ ਬੋਡੀ ਖਰਾਬ ਹੋ ਗਈ, ਦੂਜਾ ਆਊਟ ਆਫ ਬੈਲੈਂਸ ਹੋ ਗਿਆ। ਗ੍ਰੇਟ ਖਲੀ ਤੋਂ ਦੇਖ ਲਓ, ਗ੍ਰੇਟ ਖਲੀ ਤੋਂ ਬੈਲੈਂਸ ਕਿੱਡਾ ਆਊਟ ਆਫ ਬੈਲੈਂਸ ਹੈ ਉਹ। ਐਂਡ ਖਲੀ ਸਾਹਿਬ ਕਿਤੇ ਵੀਡੀਓ ਦੇਖ ਕੇ ਮਾਰ ਦੋ, ਮਜ਼ਾਕ ਫਨ
ਨਾਲ ਨਾਲ ਕਹਿਣਾ ਪਤਾ ਤੁਸੀਂ ਤਾਂ ਸਵਾਲ ਲੈ ਕੇ ਭੱਗ ਜਾਓਗੇ ਇੱਧਰ ਭਾਵੇਂ ਖਲੀ ਖਲੀ ਚਾੜਦੇ ਰੌਲਾ ਇਹ ਵੀ ਹੈ ਨਾ ਤੁਹਾਡੇ ਪੰਨ ਦੇ ਚੱਕਰ 'ਚ ਕਹਿੰਦਾ ਕੈਲਿਸਥੈਨਿਕ ਤੇ ਮੁੜਿਆ ਏ ਮਸਲ ਬਿਲਡਿੰਗ ਨੇ ਹਾਰਮ ਕਰਤਾ ਇੱਕ ਤਾਂ ਬਾਡੀ ਖਰਾਬ ਹੋ ਗਈ ਇੱਕ ਆਊਟ ਆਫ ਬੈਲੈਂਸ ਹੋ ਗਿਆ ਤੇ ਇੱਕ ਪੂਅਰ ਪੂਅਰ ਦਾ ਮਤਲਬ ਹੁੰਦਾ ਕਿ ਵੀਕ ਕਿਹੜੀ ਚੀਜ਼ ਵੀਕ ਹੋ ਗਈ ਚਲੋ ਦੇਖਦੇ ਹਾਂ ਖੁਸ਼ ਨੇ ਅੱਜ ਤਾਂ ਤੇ ਬ੍ਰੋ ਬਸ ਇੰਨਾ ਵੀ ਤੱਤਾ ਨਾ ਚੱਲਿਆ ਕਰੋ ਬੇਟੇ ਹਾਲੇ ਤਾਂ ਮੈਨੇ ਬਾਰਡਰ ਲੈਣੇ ਤੁਸੀਂ ਆਂਸਰ ਕੱਢੀ ਫਿਰਦੇ ਹੋ ਦੇਖੋ ਮੈਚ ਕਰਕੇ ਦਿਖਾਓ ਮੈਨੂੰ ਆਂਸਰ ਨਾ ਬੋਲੋ ਮੈਚ ਕਰਕੇ ਦਿਖਾਓ ਕਿਹੜੀ ਚੀਜ਼ਾਂ ਕਿਵੇਂ ਮੈਚ ਹੋ ਰਹੀਆਂ ਨੇ ਚਲੋ ਆਊਟ ਆਫ ਬੈਲੈਂਸ ਦਾ ਅਨਬੈਲੈਂਸਡ ਫਿਜੀਕ ਠੀਕ ਹੈ ਬਾਡੀ ਜਿਹੜੀ ਲਿਵਿੰਗ ਡਿਸਆਰਡਰ ਦਾ ਜੁਆਇੰਟ ਪੇਨ ਤੇ ਇੰਜਰੀਜ਼ ਠੀਕ ਹੈ ਤਾਂ ਇਹਨੇ ਇਹ ਵੀ ਕਹਿਤਾ ਬਾਡੀ ਬਿਲਡਿੰਗ ਨੇ ਅਪਰੋਚ ਕਰਤਾ ਪ੍ਰਮੋਟ ਐਕਸੈਸਿਵ ਮਸਲ ਡਿਵੈਲਪਮੈਂਟ ਫ੍ਰੀਕੁਐਂਟਲੀ ਉਹਨਾਂ ਨੂੰ ਆਹ ਚੀਜ਼ ਹੋ ਗਈ ਅਨਬੈਲੈਂਸਡ ਫਿਜੀਕ ਹੋ ਗਈ ਤੇ ਵੀਕ ਕਿਹੜੀ ਚੀਜ਼ ਹੋ ਗਈ ਉਹਨਾਂ ਦੀ ਕਾਰਡੀਓ ਵੈਸਕੂਲਰ ਹੈਲਥ ਤੇ ਜੇ ਕਿਸੇ ਬੰਦੇ ਨੂੰ ਲੱਗਦਾ ਵੀ ਸਰ ਇੰਜਰੀ ਜਾਂ ਜੁਆਇੰਟ ਪੇਨ ਕਿਉਂ ਨਹੀਂ ਆਂਸਰ ਆਇਆ ਉਰੇ ਉਹਨੇ ਪੁੱਛਿਆ ਸੀ ਪੂਅਰ ਕਿਹੜੀ ਚੀਜ਼ ਹੋ ਗਈ ਤਾਂ ਪੂਅਰ ਦਾ ਮਤਲਬ ਵੀਕ ਕਿਹੜੀ ਚੀਜ਼ ਹੋ ਗਈ ਦੈਟ ਇਜ਼ ਕਾਲਡ ਅ ਕਾਰਡੀਓ ਵੈਸਕੂਲਰ ਹੈਲਥ ਤੇ ਬੇਨਤੀ ਹੈ ਆਂਸਰ ਲੱਭ ਕੇ ਨਾ ਜਦੋਂ ਲਿਖੋਗੇ ਸਪੈਲਿੰਗ ਦੇਖ ਕੇ ਲਿਖ ਲਿਓ ਕਈ ਵਾਰੀ ਹੁੰਦੇ ਨੇ ਲਕਸ਼ਮੀ ਮਾਤਾ ਕੋਲੋਂ ਆ ਕੇ ਮੁੜ ਜਾਂਦੀ ਹੈ ਵੀ ਆਂਸਰ ਲੱਭਦਾ ਗਿਆ ਅਤੇ ਫਿਰ ਤੱਤੇ ਹੋਏ ਆਪਾਂ ਹੋਰ ਪਾਸੇ ਨੂੰ ਹੋ ਗਏ ਹੁਣ ਤੁਸੀਂ ਇਹ ਦੇਖੋ ਵੀ ਤੁਹਾਨੂੰ ਕਿਵੇਂ ਲੱਗਿਆ ਵੀ ਕਿਹੜੀਆਂ ਕਿਹੜੀਆਂ ਚੀਜ਼ਾਂ ਅੱਜ ਤੁਹਾਨੂੰ ਲੱਗੀਆਂ ਵੀ ਹਾਂ ਯਾਰ ਆਹ ਸਾਡੇ ਕੰਮ ਦੀਆਂ ਨੇ ਕਿਹੜੀਆਂ ਨਹੀਂ ਲੱਗੀਆਂ ਇਹ ਆਹ ਦੇਖੋ ਆਪਾਂ ਟੋਟਲ ਅੱਜ ਇੰਨੇ ਆਂਸਰ ਕਰੇ ਇੱਕ ਵਾਰ ਮੈਂ ਤੁਹਾਨੂੰ ਇਹਦਾ ਓਵਰਆਲ ਦੱਸ ਸਕਦਾ ਪਲੀਜ਼ ਦੇਖੋ ਇਹਦਾ ਓਵਰਆਲ ਅੱਜ ਆਪਾਂ ਨੇ ਇਹ ਪੜਿਆ ਸੀਗਾ ਸਭ ਤੋਂ ਪਹਿਲਾਂ 60-70 ਦੀ ਲੋਕੇਸ਼ਨ 2 ਮਿਲੀਆਂ ਸੀ ਪਰ ਆਪਾਂ ਨੇ ਆਪਣੀ ਚੂਜ਼ ਕਰ ਲਈ ਨਾ ਕਿਹੜੀ ਆਪਣੀ ਸੀਗੀ ਅਟਰੈਕਟਿਵ ਲੁਕਿੰਗ ਬਾਡੀ ਦਾ ਸੁਨੇਹ ਮਿਲ ਗਿਆ ਸੀਗਾ ਠੀਕ ਹੈ ਇੱਕ ਜਿਹੜੇ ਬਾਡੀ ਬਿਲਡਿੰਗ ਦੇ ਫੇਮਸ ਸੀ ਆਈਕਨ ਪ੍ਰੈਕਟਿਸ਼ਨਰ ਦੇ ਨਾਮ ਦਿੱਤੇ ਸੀ ਨੋਨ ਐਜ ਕਾਲਡ ਹਾਂ ਜਿਹੜੇ ਇੰਪ੍ਰੈਸਿਵ ਬਾਡੀ ਦੀ ਉਹਨਾਂ ਦੇ ਇੰਪੋਜ਼ਿੰਗ ਕੁਛ ਦੱਸਦਾ ਸੀ ਉਹਨਾਂ ਨੇ ਅਤੇ ਵੀਕ ਪੀਪਲ ਵਲਨਰੇਬਲ ਫੀਮੇਲ ਦਾ ਵੂਮਨ ਚਿਲਡਰਨ ਦਾ ਸਕੂਲ ਅਤੇ ਰਿਕਵਰੀ ਰਿਕਰਪਰੇਟਿੰਗ ਕੁਛ ਵੀ ਸੀਗਾ ਇੰਜਰੀਜ਼ ਤੋਂ ਠੀਕ ਹੈ ਇੱਕ ਬੰਦਾ ਸਕਿੱਲਡ ਹੋ ਗਿਆ ਸੀ ਉਹ ਕਹਿੰਦਾ ਮਾਸਟਰਸ ਹੋ ਗਿਆ ਸੀਗਾ ਪ੍ਰੋਗਰੈਸ ਉਹਨੇ ਵੇਟ ਟ੍ਰੇਨਿੰਗ ਦੀ ਕਰ ਲਈ ਸੀਗੀ ਬਾਡੀ ਸੋਰ ਹੋ ਗਈ ਸੀ ਇੰਜਰੀ ਜਾਂ ਜੁਆਇੰਟ ਪੇਨ ਹੋ ਗਿਆ ਸੀ ਬੈਲੈਂਸਡ ਆਊਟ ਆਫ ਹੋ ਗਏ ਅਨਬੈਲੈਂਸ ਹੋ ਗਏ ਤੇ ਪੂਅਰ ਵੀਕ ਕਾਰਡੀਓ ਵੈਸਕੂਲਰ ਹੈਲਥ ਹੋ ਗਈ ਸੀ ਦੈਟਸ ਇਟ ਮਜ਼ਾ ਆਇਆ ਤੁਸੀਂ ਇਸ ਹੈਪੀ ਆ ਚਲੋ ਕੋਈ ਰਿਵਿਊ ਦੇਣਾ ਚਾਹੁੰਦਾ ਹੋਵੇ ਅੱਜ ਦੀ ਕਲਾਸ ਨੂੰ ਲੈ ਕੇ ਕਿਸੇ ਨੂੰ ਇਹ ਨਹੀਂ ਕਹਿਣਾ ਰੇਜ਼ ਐਂਡ ਕਰੋ ਜੇ ਕਿਸੇ ਦਾ ਮਨ ਹੈਗਾ ਵੀ ਹਾਂ ਮੈਂ ਬੋਲ ਸਕਦਾ ਕੈਮਰੇ ਕਿ ਮੈਨੂੰ ਡਰ ਨਹੀਂ ਉਹ ਬੋਲ ਸਕਦਾ ਨਹੀਂ ਕਿਸੇ ਨੇ ਬੋਲਣਾ ਉਹ ਵੀ ਤੁਹਾਡੀ ਚੋਇਸ ਹੈ ਮੈਂ ਟਾਈਮ ਦੇ ਰਿਹਾ ਤੁਹਾਨੂੰ ਕੋਈ ਬੋਆਏ ਕੋਈ ਗਰਲ ਕੋਈ ਪਾਰਸ਼ੈਲਿਟੀ ਨਹੀਂ ਤੁਹਾਨੂੰ ਕੀ ਲੱਗਿਆ ਆਲੋ ਜੀ ਆ ਮਾਈਕ ਲੈ ਲਓ ਤੁਸੀਂ ਇਹਦੇ ਅੱਗੇ ਸਾਹਮਣੇ ਕਰਕੇ ਜੋ ਆਪਣੇ ਦਿਲ ਦੀਆਂ ਗੱਲਾਂ ਨੇ ਤੁਸੀਂ ਕਰ ਸਕਦੇ ਹੋ ਥੈਂਕ ਯੂ ਸਰ ਨਿਆਰਾ ਹੀ ਸੀਗਾ ਜੀ ਕਲਾਸ ਹਾਂਜੀ ਸਰ ਬਹੁਤ ਸਿੱਖਣ ਨੂੰ ਮਿਲਿਆ ਲਾਈਕ ਬਲੈਂਕਸ 'ਚ ਮੈਨੂੰ ਜ਼ਿਆਦਾਤਰ ਦਿੱਕਤ ਆਉਂਦੀ ਸੀ ਅਤੇ ਉਹਦੇ 'ਚ ਲਾਈਕ ਅੱਜ ਸੋਲਵ ਹੋ ਗਿਆ ਪਤਾ ਲੱਗ ਗਿਆ ਫਿਰ ਸੋਲਵ ਹਾਂਜੀ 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 ਚਲ ਜੇ ਕੱਲ੍ਹ ਨੂੰ ਇਹਨੇ ਫਿਲਮ ਦਾ ਬਲੈਂਕ ਕਲਾਸ 'ਚ ਸੋਲਵ ਕਰ ਲਈ ਫਿਰ ਸਮਝਾਂਗੇ ਵੀ ਸਾਡੀ ਕਲਾਸ ਦਾ ਫਾਇਦਾ ਥੈਂਕ ਯੂ ਜੀ ਸਾਰੇ ਆਪਦੇ ਆਪਦੇ ਨਾਮ ਦੇ ਇੱਕ ਵਾਰ ਕਲੈਪ ਕਰ ਲਓ ਥੈਂਕ ਯੂ ਵੈਰੀ ਮਚ ਥੈਂਕ ਯੂ ਠੀਕ ਹੈ ਐਵੇਂ ਦੀਆਂ ਹੋਰ ਬਹੁਤ ਸਾਰੀਆਂ ਕਲਾਸਿਸ ਤੁਹਾਡੇ ਲਈ ਅਵੇਲੇਬਲ ਨੇ ਜਿੰਨਾ ਚੰਗਾ ਹੋਊਗਾ ਤੁਹਾਡੇ 'ਚ ਪੜ੍ਹਾਊਂਗਾ ਬਸ ਇਹ ਸਮਝੋ ਕਿ ਵੀ ਆਰ ਇਨ ਫੈਮਿਲੀ ਬਹੁਤ ਲੋਕ ਨੇ ਲੱਤਾਂ ਖਿੱਚਣ ਵਾਲੇ ਜੇ ਤੁਸੀਂ ਨਾਲ ਹੋ ਤਾਂ ਕੋਈ ਫਰਕ ਹੀ ਨਹੀਂ ਪੈਂਦਾ ਹੈਗਾ ਤਾਂ ਹਮੇਸ਼ਾ ਹਾਰਡ ਵਰਕ ਦੀ ਜਗ੍ਹਾ 'ਤੇ ਸਮਾਰਟ ਵਰਕ ਕਰਨਾ ਸ਼ੁਰੂ ਕਰ ਦਿਉ ਤੁਹਾਡੇ ਲਈ ਮੈਂ ਪ੍ਰੋਮਿਸ ਕਰਦਾ ਮੈਂ ਬਜਟ ਤਿਆਰ ਕੀਤਾ ਆਹ ਜਿਹੜੀਆਂ ਤੁਸੀਂ ਆ ਵਾਈਟ ਬੋਰਡ 'ਤੇ ਪੜ੍ਹਦੇ ਹੋ ਨਾ ਮੈਂ ਸਾਰੀਆਂ ਕਲਾਸਿਸ ਦੇ ਵਿੱਚ ਪ੍ਰੋਜੈਕਟਰ ਹੈ ਜਿਹੜਾ ਉਹ ਫਿੱਟ ਕਰੂੰਗਾ ਵਿਦ ਇਨ 1 ਵੀਕ ਸਾਰੀਆਂ ਕਲਾਸਿਸ ਆਪਾਂ ਉਹ ਬਣਾਵਾਂਗੇ ਜਿਹਨੂੰ ਕੀ ਕਹਿੰਦੇ ਹੈਗੇ ਆਹ ਸਮਾਰਟ ਕਲਾਸਿਸ ਹੈ ਨਾ ਹਾਂ ਅਤੇ ਮੈਂ ਟੀ ਸ਼ਰਟਸ ਪ੍ਰੋਵਾਈਡ ਕਰੂੰਗਾ ਜਿਹਦੇ ਉੱਤੇ ਲਿਖਿਆ ਹੋਊਗਾ ਵੀ ਆਈ ਐਮ ਰਮਨ ਕੋਈ ਪੈਸਾ ਨਹੀਂ ਲੈਂਦਾ ਜਦੋਂ ਐਡਮਿਸ਼ਨ ਹੋਇਆ ਕਰੂਗੀ ਉਸ ਬੱਚੇ ਨੂੰ ਦਿਆ ਕਰਾਂਗੇ ਉਹਨੇ ਵੀਅਰ ਕਰਨੀ ਹੈ ਨਾ ਕਰਨੀ ਉਹਦੀ ਮਰਜ਼ੀ ਪਰ ਅਸੀਂ ਉਹਨੂੰ ਦੇਣਾ ਚਾਹੁੰਦੇ ਹਾਂ ਕਿ ਤੁਸੀਂ ਇੰਨੀ ਦੂਰੋਂ ਆਏ ਹੋਏ ਹੋ ਤੁਹਾਨੂੰ ਇਹ ਫੀਲ ਆਵੇ ਵੀ ਅਸੀਂ ਇਸ ਇੰਸਟੀਟਿਊਟ ਦਾ ਇੱਕ ਫੈਮਿਲੀ ਦਾ ਅਸੀਂ ਪਾਰਟ ਆਂਗੇ ਅਤੇ ਤੁਸੀਂ ਜਦੋਂ ਪੇਪਰ ਕਲੀਅਰ ਹੋ ਗਿਆ ਕੈਨੇਡਾ ਜਾਓਗੇ ਉਹ ਲੈ ਕੇ ਜਾਈਓ ਨਾਲ ਉੱਥੇ ਜਾ ਕੇ ਤੁਸੀਂ ਫੋਟੋ ਪਾਈ ਠੀਕ ਹੈ ਕਿਹੜੀ ਜਗ੍ਹਾ ਤੋਂ ਜ਼ਿੰਦਗੀ ਬਣੀ ਹੁੰਦੀ ਹੈ ਡਾਰਲਿੰਗ ਬੜਾ ਵਧੀਆ ਹੈਗਾ ਠੀਕ ਹੈ ਥੈਂਕ ਯੂ ਵੈਰੀ ਮੱਚ ਤੁਹਾਡੀ ਸੇਫਟੀ ਦਾ ਹਰ ਇੱਕ ਚੀਜ਼ ਦਾ ਖਿਆਲ ਰੱਖਦੇ ਹਾਂ ਪੜ੍ਹਾਉਣ ਦਾ ਅਤੇ ਹੁਣ ਗਰਮੀ ਆ ਗਈਆਂ ਹੈ ਚਿੰਤਾ ਨਾ ਕਰੋ ਏਸੀ ਉਸੀ ਸਭ ਹੈ ਠੰਡਾ ਚੱਲਦਾ ਹੈਗਾ ਪਰ ਇਹ ਵੀ ਗੱਲ ਯਾਦ ਰੱਖੀਓ ਕਿ ਫੈਸਿਲਿਟੀਜ਼ ਦੇ ਨਾਲੋਂ ਜੇ ਪੜ੍ਹਾਈ ਵਧੀਆ ਮਿਲ ਜੇ ਇੰਨੀ ਕੁ ਠੰਡ ਤਾਂ ਅਸੀਂ ਕੈਨੇਡਾ ਜਾ ਕੇ ਵੀ ਲੈ ਲਾਂਗੇ
ਜਾਣ ਸਰ ਬਰਫ਼ ਮਲ ਲਈ ਉਹ ਗੱਲਾਂ ਦੀ ਵੀ ਹਾਏ ਇੰਨਾ ਟਾਈਮ ਕਾਹਤੋਂ ਦੂਰ ਰਹੀ ਠੀਕ ਹੈ ਥੈਂਕ ਯੂ ਵੈਰੀ ਮੱਚ ਲਵ ਯੂ ਠੀਕ ਹੈ ਗੁੱਡ ਬਾਏ ਬਣੇ ਰਹੋ ਰੋਜ਼ ਇੰਨਾ ਵਧੀਆ ਪੜ੍ਹਾਊਂਗਾ ਥੈਂਕ ਯੂ ਸੋ ਮੱਚ ਥੈਂਕ ਯੂ ਥੈਂਕ ਯੂ ਐਵਰੀਵਨ ਥੈਂਕ ਯੂ ਥੈਂਕ ਯੂ ਥੈਂਕ ਯੂ ਸੋ ਮੱਚ